जस्टी देख रहे तुसी, मैं के पी सिंह तुहाड़ा स्वागत करदा। सिखां दी सिरमौर संस्था श्रोमणी गुरद्वारा प्रबंधक कमेटी, इसका कामकाज किस तरीके नाल हुंदा, धार्मिक कामकाज किवें करने हुंदे आ, ते जिहड़े घट गिनती कौम सिखां नाल जुड़े मसले उहनां नाल किवें निजिठणा हुंदा, इह सारा इहनां दा कार्जभार विच शामिल हैगा। सिख्या ते होर जिहड़ियां सहूलतां सुविधावां जिन्हां दी गल करनी हुंदी आ, जिन्हां दे मसले चुकणे हुंदे आ, उह सारा कुछ इहनां दे हिस्से आउंदा हैगा। ते SCPC विच मुड़ चोण होई आ, अहुदेदारां दी चोण होई आ, इहदे विच प्रधानकी दी चोण होई आ, ते होर अहुदेदार ते अंतरिम कमेटी दे मैंबर उहनां दी चोण होई आ। ते इस चोण दे नाल आ जिहड़े उह चुनौतियां तां बाकी हैगियां हैगियां, चुनौतियां उह ने जिहड़े सिख कौम दे मसले आ, जिहड़े बाहरले सूबे नाल भी जुड़े आ, देश दे नाल नाल विदेश नाल भी जुड़े हुए हैगे आ, उहनां दा की हल होवेगा, जिहड़े अदालतां विच मसले पेंडिंग पए आ उहनां दा की होवेगा, बहुत सारे इहो जिहे सवाल हैगे आ, जिहड़े चैलेंजेस लौंगोवाल जिहड़े तीजी वार प्रधान बणे आ उहनां दे अगे हैगे आ, ते उह इहनां मसलिआं नाल किवें निजिठणगे, इह बहुत सारे सवाल हैगे आ जिहड़े पुछणे लाज़मी हैगे आ। श्रोमणी गुरद्वारा प्रबंधक कमेटी दे इह जिहड़े अहुदेदारां दी चोण हैगी आ, उस दे विच सारे मैंबर तकरीबन उत्थे अमृतसर दे विच हैगे आ, ते उत्थे अमृतसर दे विच होण दे करके जिहड़े उस चोण दे विच शामिल रहे आ, जिहड़ी धिर इस SCPC दी प्रधानकी ते अगे रहिंदी हैगी आ, उस धिर दा कोई नुमाइंदा साडे कोल नहीं आ सकिया क्योंकि उह अमृतसर विच हैगी आ, पर श्रोमणी अकाली दल दे नुमाइंदे नूं असीं इत्थे जरूर सद्दिया हैगा, ते उहनां तों समझण दी कोशिश करांगे SCPC विच मुड़ चोण होई आ ते चुनौतियां की ने। अभ्यास क्यों कर रहे हैं, टू द पॉइंट में तुम्हें पॉइंट टू पॉइंट दस दिए। श्रोमणी गुरुद्वारा प्रबंधक कमेटी के प्रधान सने होर अहुदेदारों की चोण हुई है, तेजा सिंह समुद्री हाल में श्रोमणी गुरुद्वारा प्रबंधक कमेटी की चोण प्रक्रिया संपन्न हुई है। श्रोमणी अकाली दल के प्रधान को सारे अधिकार दे दिए गए सन, इस तो पहला जन इजलास में ऐलान कर दिया गया। लगातार तीजी बार गोबिंद सिंह लौंगोवाल को श्रोमणी कमेटी की प्रधानकी मिली है। प्रधानगी दौड़ में शामिल जिहड़े दसे गए थे, मीडिया रिपोर्ट्स जिहड़ियां आईयां सी, तोता सिंह, बलबीर सिंह कुन्नस ते जगीर कौर, उन्होंने जगह नहीं मिली हैगी, पछड़ गए हैं। इस चोण दे विच श्रोमणी कमेटी के प्रधान सने 4 अहुदेदार अते 11 कार्यकारी मैंबर जिहड़े अंतरिम कमेटी के मैंबर हैगे उन्हां दी चोण हुई है। डॉक्टर दलजीत सिंह चीमा होरां ने दावा किया कि थोड़े बवरोध नूं छड्ड शांति नाल नेपरे चढ़ी है चोण, ते उह कहिंदे आ कि जिहड़े वार वार साडे ते सवाल चुके जांदे सी उस नूं पारदर्शिता नाल असीं हल करन दी कोशिश कीती है, ते दस दित्ता है कि पारदर्शिता बरकरार रहिंदी है। तो इस पर बयानबाजी की हुई है, लौंगोवाल साहब ने की किया है, डॉक्टर चीमा ने की किया, तो बैंस ने की किया, वो सुन लिए। श्री गुरु रामदास महाराज तीजी बार फिर दास नूं सिखां दी सिरमौर संस्था श्रोमणी गुरुद्वारा प्रबंधक कमेटी की सेवा करन दा मान प्राप्त होया। मैं समझदा मैं सारे धन्नवादी हाँ गुरु महाराज, गुरु रामदास महाराज का, मीरी पीरी के मालिक श्री गुरु हरगोबिंद जी का, और समुचे सारे मैंबर साहबाना का, और जिन्होंने सर्वसम्मति नाल दास नूं और ये महान संस्था का मुख सेवादार चुने। मैं धन्नवादी हाँ श्रोमणी अकाली दल के प्रधान सरदार सुखबीर सिंह बादल जी का और समुची लीडरशिप का, और जिन्होंने दास नूं एडा वड्डा सारा ये मान बख्शे। पहला मैं पार्टी के प्रधान साहब सरदार सुखबीर सिंह जी बादल साहब, साडे सरप्रस्त सरदार प्रकाश सिंह जी बादल साहब के सारे हाउस का धन्यवाद करता कि अज एक बहुत वधिया टीम सरदार गोबिंद सिंह जी लौंगोवाल साहब प्रधान के रूप के सरदार रजिंदर सिंह जी मेहता साहब सीनियर मीत प्रधान, सरदार हरजिंदर सिंह जी धामी साहब जनरल सैकटरी, सरदार गुरबख्श सिंह जी नवा शहर जूनियर मीत प्रधान, तो 11 एग्जैक्टिव के मैंबर जोड़े है वो अज सर्वसम्मति के नाल चुने गए। श्रोमणी कमेटी के इजलास के ड्रामेबाजी है, तय है पहला ही एक ऐसा बंदा प्रधान लाना जे बादल दोपहर वेले कहे भी अद्धी रात है तो कहे हाँ जी अद्धी रात है, जिहड़ा अपनी बुद्धि अनुसार कौम नूं कोई सेध ना दे सकता होवे उहो जिहा अकाल तख्त दा जहेदार चाहीदा इहनां नूं, ते उसे तरीके दा ही श्रोमणी कमेटी का प्रधान चाहीदा बादल। इस डिबेट के वड्डा सवाल इको पूछा जाएगा, वड्डा सवाल यह पूछा जाएगा 99 साल पुरानी श्रोमणी गुरुद्वारा प्रबंधक कमेटी का भविख लिए कि रोडमैप हैगा, कि चुनौतियां है, तो उस दिल्ली रोडमैप कि है, इस सवाल पर बहस होगी। पैनल साडा मौजूद हैगा, उन्होंने तारफ करा रहे हैं, 100 साल पूरे हो जा रहे अगले साल श्रोमणी गुरुद्वारा प्रबंधक कमेटी के, मालवीय सिंह माली पोलीटिकल कमेंटेटर ने, माली साहब बहुत स्वागत है, ये टोड़ा साहब हरों के भी बड़े नेड़े रहे हैं कि इस करके उन्होंने सद्या, माली साहब थोड़ा बहुत स्वागत है। चरण सिंह बराड़ श्रोमणी अकाली दल बुला रहे हैं, तो बहुत सीनियर आगू ने, तो यह सारी चोण प्रक्रिया चंगी तरह समझते हैं, इन्हें वैसे गुजारिश कि श्रोमणी गुरुद्वारा प्रबंधक कमेटी का कोई नुमाइंदा हों तो ज़्यादा बेहतर हों, पर श्रोमणी अकाली दल इस करके सद्या क्योंकि श्रोमणी गुरुद्वारा प्रबंधक कमेटी का कोई नुमाइंदा जोड़ा वो इतने मौजूद नहीं है चंडीगढ़ के, इसलिए इन्होंने सद्या। बराड़ साहब थोड़ा बहुत स्वागत है। हरदीप सिंह
मैंबर ने आजाद तौर पर एस जी पी सी के इस करके उन्होंने सद्या हरदीप सिंह जी इस चोण प्रक्रिया में कितनी बार शामिल हुए तो चोण प्रक्रिया किस तरीके की होंगी है हरदीप सिंह सुनने की कोशिश करेंगे। हरदीप सिंह बहुत स्वागत है। डॉक्टर पहला गर्ग एक एक्टिविस्ट के तौर पर साडा मौजूद रहेंगे। डॉक्टर पहला गर्ग हर समझने की कोशिश करेंगे एस जी पी सी के संविधान में यह चंगी तरह जानते हैं तो एस जी पी सी की जी प्रक्रिया होंगी उसको चंगी तरह समझते हैं इस करके डॉक्टर गर्ग में असी सद्या तो भविखली चुनौतियां कड़ियाँ है क्योंकि होरना सूबे भी यह सारिया जुड़दिया है चुनौतियां देश विदेश में चुनौतियां जुड़दी है इस करके डॉक्टर गर्ग में सद्या। डॉक्टर गर्ग थोड़ा बहुत स्वागत है। चंद सिंह बराड़ पहला सवाल तो यही है कि श्रोमणी गुरद्वारा प्रबंधक कमेटी के तीजी बार लोंगोवाल प्रधान चुने गए हैं। लोंगोवाल साहब ने अजिहे किहड़े काम किए हैं जिस करके श्रोमणी अकाली दल नूं लोंगोवाल साहब ज़्यादा पसंद आ रहे हैं? पहला तो के वी जी मैं माफ़ी चाहूँगा मैं थोड़ा बार बार बेनती की सी तो मैं मुद्दा भी सिर्फ ये दसाया गया कि जिहड़ा 100 साल मना है श्रोमणी गुरद्वारा प्रबंधक कमेटी का उसके बहस हैगी है। मैं तुम्हें जाति तौर पर भी बेनती की लिख के भी की कि घट्टो घट एस जी पी सी का कोई सीनियर पद्धर का अधिकारी या कोई जिहड़ी नवी टीम बनी है मैंबर उन्हां वल्लों जे ज़्यादा बे बुलाओगे तो बेहतर डिस्कशन उन्होंने सद के भी कर लेंगे कोई दिक्कत नहीं तुम भेज दिओ उन्होंने भी मेरी जो आ जाएंगे चंडीगढ़ आ जाएंगे इन्नी भी जिद नहीं ना फड़ी दी होंगी अज कि तरीक मुक चली सी भी दोबारा कोई तरीक नहीं आनी अज जे एस जी पी सी का जवाब देने लिए कला मैनू कहोगे तो मैं सारिया गलों का मैं जवाब किमें दे सकूंगा जेड़े दे सकते हो दे दियो ना फिर जेड़े दे सकते हो दे दियो केबी जी ऐ नहीं करीदा हुंदा क्योंकि जे एक दिन पिछे तुसी मतलब आप डिबेट कोई कल कोई इस मुद्दे डिबेट करनी है भी एक दिन लेट कर लेनी चाहिए कर लेनी चाहिए है ना एस जी पी सी डेढ़ सौ मैंबर है तुसी क्यों अज जिद फड़ी सी कि अज ही कर हरदीप सिंह मैंबर है मैं तुहानू इंडिपेंडेंट ने आपकी इंडिपेंडेंट दे देंगे फिर श्रोमणी अकाली दल एस जी पी सी श्रोमणी अकाली दल की नहीं हैगी है हाँ मैं मेंबर दी गल एडी कीड़ी गल है केबी जी जिद नहीं करी दी लोंगोवाल साहब पीएससी दे मेंबर है मीडिया एडा वड्डा लोंगोवाल साहब पीएससी दे मेंबर है अपने आप नु ब्राड साहब आप डिबेट रूल जा के रहे हैं 100% लोंगोवाल साहब तुम्हारी पीएससी दे मेंबर है या नहीं स्पष्ट करूंगा 100% के तुसी जान बुझ के चलो ठीक है कर दियो कोई दिक्कत नहीं दर्शक फैसला करके ब्राड साहब आपा कौन हुन्ने फैसला करना दर्शक फैसला करने के दर्शक नहीं ना तुसी जेड़ा फैसला तुसी कीता थोड़े नहीं नहीं दर्शक फैसला करने के असी कौन हुन्ने फैसला हुन अगला सवाल करो तुसी मैं सवाल ये कर रहा लोंगोवाल साहब ਨੂੰ ਪ੍ਰਧਾਨਗੀ ਦੁਬਾਰਾ ਮਿਲੀ ਹੈ ਤੀਜੀ ਵਾਰ ਪ੍ਰਧਾਨਗੀ ਮਿਲੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਉਹਨਾਂ ਦੇ ਕਿਹੜੇ ਕੰਮ ਪਸੰਦ ਆਏ ਕਿ ਤੀਜੀ ਵਾਰ ਪ੍ਰਧਾਨਗੀ ਉਹਨਾਂ ਨੂੰ ਮਿਲੀ ਹੈ ਸਾਡੇ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਇਕੱਲੇ-ਇਕੱਲੇ ਮੈਂਬਰ ਦੀ ਰਾਏ ਲਈ ਗਈ ਔਰ ਇਕੱਲੇ-ਇਕੱਲੇ ਮੈਂਬਰ ਦੀ ਰਾਏ ਲੈਣ ਤੋਂ ਬਾਅਦ ਜਿਹਦਾ ਬਹੁਤਾਤ ਜਿਹੜੇ ਮੈਂਬਰ ਦੇ ਹੱਕ ਦੇ ਵਿੱਚ ਹੋਵੇ ਉਹ ਅਕਸਰ ਉਹੀ ਪ੍ਰਧਾਨ ਚੁਣਿਆ ਜਾਂਦਾ ਇੱਕ ਗੱਲ ਇੱਕ ਮੈਂ ਹੋਰ ਸਪਸ਼ਟ ਕਰਦਿਆਂ ਜਿਹੜਾ ਕਿ ਆਮ ਮੀਡੀਆ ਜਿਹੜਾ ਹੈਗਾ ਤੇ ਜਿਹੜੇ ਵਿਰੋਧੀ ਹੈਗੇ ਬੜੀ ਕਹਿੰਦੇ ਜੀ ਇਹ ਤਾਂ ਪਰਚੀ ਆ ਜਾਂਦੀ ਹੈ ਜੀ ਲਿਫਾਫਾ ਕੱਢ ਦਿੰਦੇ ਆ ਜੀ मैं एक दो गल्लां स्पष्ट करना चाहना जदों एस जी पी सी का इलैक्शन हुंदा श्रोमणी अकाली दल बकायदा लिस्ट अनाउंस करता कि आ साडे मैंबर है पार्टी के सरप्रस्त प्रकाश सिंह बादल साहब तो लैके थले छोटे तो छोटे वर्कर तक पिंड पिंड जाके वोटां मंगियां जांदियां पार्टी के नाते उम्मीदवार के नाते तो जदों उम्मीदवार चुने जाते हैं तो उस तो बाद जिहड़ा हैगा वह प्रबंध जिहड़े आ सारे वह मैंबरां दे जिहड़ा हैगा वह हुंदा पर जे कोई आखे भी किसी की राय ही नहीं लैनी जिहड़ा मर्जी उत्थे जाके फिर तो कामरौली पै जूगी ना जे राय सवारी नाल होया फैसला 100% राय नाल और एक होर तुहानू केबी जी मेरे ख्याल तुसी पता नहीं गए होंगे कवर भी कीती होनी कोई चोण उत्थे बकायदा जदों एक बंदा नाम पेश करदा किसी भी मैंबर दा प्रधान दे तौर ते ते उत्थे अनाउंस कीता जांदा भी जे किसी ने होर किसी का नाम अनाउंस करना है जां किसी का नाम प्रस्ताव पेश करना तो कर सकता है पिछले बारी कीता भी सीगा 16, 17, 18 जिन्नियां भी वोटां पईआं मेरे इस टाइम जबानी याद नहीं तां ओह पईआं सी विरोध दे विच ते जे ऐतकी भी कोई करना चाहुंदा ते कर सकदा सी उत्थे ओपन हुंदा जिथे मर्जी कोई खड़ा करके कह सकदा कि मैं फलाने दा नाम पेश करदा तुसीं कहा भी पारदर्शिता वरती हैगी मेरा सवाल सी लोंगोवाल साहब दे किहड़े काम है जिहड़े अकाली दल नूं पसंद आ जिस करके उन्होंने तीजी वारी प्रधान लाया जिहड़े मैंबर है जी मैंबरां ने राय देनी हुंदी है एस जी पी सी दा काम नेड़ियों होके मैंबर देखदे आ पर मोटा मोटा जिन्ना क जे बाहरी तौर पर पार्टी के तौर पर देखिए भावें 550 साल होवें 2 साल एक भी कोई उन्होंने ऐसी गल का कोई नहीं उठा वाद विवाद भी जिहड़ा उन्होंने प्रधानगी करके कोई उठा हो मैं मानता कि कोई कमियां पेशियां एडे वड्डे प्रबंध के कितना ना कि हो भी सकदियां ये नहीं मैं कहता कि 100% ही सारी गल सही होंगी क्योंकि फिर तो परमात्मा बन जाता बंदा इस करके जो कोई कमियां पेशियां किसी ना किसी लैवल से होन उन्होंने मैं नहीं कुछ कह सकता पर इन 2 साल ना कोई कंट्रोवर्सी ना कोई वाद विवाद ना कोई निजी तौर पर किसी किस्म का कोई होर गल कोई उन्होंने नाँ जुड़ी नहीं इस करके सारे ने मोहर लाई। ठीक है हरदीप सिंह जी तुम मौजूदा मैंबर हो
ਜੀ ਮੈਂ ਮੌਜੂਦਾ ਮੈਂਬਰ ਹਾਂ ਲੇਕਿਨ ਮੈਂ ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ ਹਾਂ। ਤੇ ਹਰੀ ਸਿੰਘ ਜੀ ਤੁਸੀਂ ਇਸ ਚੋਣ ਪ੍ਰਕਿਰਿਆ ਦੇ ਵਿੱਚ ਸ਼ਾਮਲ ਕਿਉਂ ਨਹੀਂ ਹੋਏ? ਮੈਂ ਸਮਝਦਾ ਕਿ ਜਿਹੜੇ ਸ਼ਾਮਲ ਹੋਏ ਨੇ ਉਹਨਾਂ ਨੇ ਜੋ ਕੁਛ ਕੀਤਾ ਮੈਨੂੰ ਪਤਾ ਸੀ ਕਿ ਇਹੀ ਕੁਛ ਹੋਣਾ ਹੈ ਅਤੇ ਇਸ ਹਾਲਾਤ ਦੇ ਵਿੱਚ ਕੋਈ ਐਸੀ ਸਥਿਤੀ ਨਹੀਂ ਬਣਦੀ ਕਿ ਤੁਸੀਂ ਉੱਥੇ ਜਾ ਕੇ ਅਤੇ ਕੇਵਲ ਅਤੇ ਕੇਵਲ ਇੱਕ ਦੂਜੇ ਦੀ ਸ਼ਕਲਾਂ ਵੇਖ ਕੇ ਮੁੜ ਆਓ, ਕਿਉਂਕਿ ਇੱਕ ਵੱਡੀ ਗਿਣਤੀ ਉਹ ਅਕਾਲੀ ਦਲ ਦੇ ਕੋਲ ਹੈ ਅਤੇ ਅਕਾਲੀ ਦਲ ਨੇ ਆਪਣੀ ਨੀਤੀ ਦੇ ਮੁਤਾਬਿਕ, ਆਪਣੀ ਲੋੜਾਂ ਦੇ ਮੁਤਾਬਿਕ, ਆਪਣੀ ਸੂਟੇਬਿਲਿਟੀਜ਼ ਦੇ ਮੁਤਾਬਿਕ ਜਿਹੜਾ ਬੰਦਾ ਅਪੁਆਇੰਟ ਕਰਨਾ ਹੁੰਦਾ। ਮੈਂ ਇਸਨੂੰ ਬੇਸਿਕਲੀ ਮੈਂ ਹੁਣੇ ਸੋਚ ਰਿਹਾ ਸੀ ਕਿ ਕੋਈ ਚੋਣ ਨਹੀਂ ਹੁੰਦੀ, ਕੋਈ ਇਲੈਕਸ਼ਨ ਨਹੀਂ ਹੈ, ਬੇਸਿਕਲੀ ਇਹ ਇਨਾਮ ਵੰਡ ਸਮਾਰੋਹ ਹੈ। ਔਰ ਉਹ ਇਨਾਮ ਵੰਡ ਇਸ ਚੀਜ਼ ਦਾ ਹੈ ਕਿ ਕਿਸ ਦੀ ਕਿੰਨੀ ਲੋਇਲਟੀ ਹੈ ਉਸ ਪਾਰਟੀ ਦੇ ਮੁਖੀਆਂ ਦੇ ਪ੍ਰਤੀ, ਉਹਨਾਂ ਨੇ ਕੀ ਕੀਤਾ ਜਾਂ ਕੀ ਨਹੀਂ ਕੀਤਾ। ਕੋਈ ਕੰਟਰੋਵਰਸੀ ਨਾ ਹੋਣਾ ਇਸ ਕੋਈ ਸਵਾਲ ਨਹੀਂ। ਬਹੁਤ ਸਾਰੀਆਂ ਕੰਟਰੋਵਰਸੀਜ਼ ਆਲਰੇਡੀ ਹੈਗੀਆਂ ਨੇ, ਅਸੀਂ ਕਿਹੜੀਆਂ ਨਜਿੱਠੀਆਂ ਨੇ ਇਸ ਸਮੇਂ ਦੇ ਵਿੱਚ, ਦੋ ਸਾਲਾਂ ਦੇ ਵਿੱਚ ਅਸੀਂ ਕਿਹੜੀਆਂ ਨਜਿੱਠ ਸਕੇ ਹਾਂ? ਕੋਈ ਨਹੀਂ, ਕੁਛ ਨਹੀਂ। ਸੋ ਦ ਥਿੰਗ ਇਜ਼ ਕਿ ਇਹ ਸੂਟੇਬਿਲਿਟੀਜ਼ ਨੇ, ਸੂਟੇਬਿਲਿਟੀਜ਼ ਪੋਲੀਟੀਕਲੀ ਦਿਖਦੀਆਂ ਨੇ ਕਿ ਸਾਨੂੰ ਕਿਸ ਖਿੱਤੇ ਦੇ ਵਿੱਚ ਜੇ ਕੋਈ ਲੀਡਰ ਉੱਭਰਦਾ ਪਿਆ ਉਸਨੂੰ ਦਬਾਉਣ ਲਈ ਕਿੱਦਾਂ ਕਰਨਾ। ਜੇ ਅੱਜ ਗੱਲ ਕਰੀਏ ਕਿ ਜੇ ਦੁਆਬੇ 'ਚ ਕਿਸੇ ਵੇਲੇ ਹੁੰਦਾ ਸੀ ਸਰਦਾਰ ਸੁਖਜਿੰਦਰ ਸਿੰਘ ਉੱਠਦੇ ਨੇ ਅਤੇ ਉਸਦੇ ਬਰਾਬਰ ਜਿਹੜਾ ਹੈ ਬੀਬੀ ਜਗੀਰ ਕੌਰ ਜੀ ਐਲੀਵੇਟ ਕੀਤੇ ਜਾਂਦੇ ਨੇ, ਜੇ ਅੱਜ ਉੱਥੇ ਸਰਦਾਰ ਢੀਂਡਸਾ ਸਾਹਿਬ ਦਾ ਲੱਗਦਾ ਕੋਈ ਗੱਲਬਾਤ ਹੈ ਤਾਂ ਪਤਾ ਲੱਗਦਾ ਸਰਦਾਰ ਲੌਂਗੋਵਾਲ ਦਾ ਨਾਂ ਅੱਗੇ ਆਉਂਦਾ। ਸੋ ਇਹ ਪੋਲੀਟਿਕਸ ਸਾਰੀ ਜਿਹੜੀ ਹੈਗੀ ਉਹ ਗਿਣਤੀ ਮਿਣਤੀਆਂ ਦੀ ਖੇਡ ਹੈ। ਹਾਂ, ਮੈਂ ਇੱਕ ਸਹਿਮਤ ਹਾਂ ਕਿ ਜਦੋਂ ਜੇ ਹੁਣ, ਕਿਉਂਕਿ ਹੈ ਹੀ ਉਹ ਅਕਾਲੀ ਦਲ ਦੇ ਮੈਂਬਰਸ ਨੇ ਅਤੇ ਅਕਾਲੀ ਦਲ ਨੇ ਜੇ ਉਹ ਕਹਿਣ ਵੀ ਇਕੱਲੇ ਮੈਂਬਰਸ ਨੇ ਕਿਸੇ ਨੇ ਕੁਛ ਨਹੀਂ ਕਰਨਾ ਹੁੰਦਾ, ਲਿਫਾਫਾ ਆਵੇ ਨਾ ਆਵੇ ਇਹ ਨੀਅਤ ਤਾਂ ਜਿਹੜਾ ਹੈ ਪਾਰਟੀ ਪ੍ਰਧਾਨ ਕਰਦਾ। ਨਹੀਂ, ਜਿਹੜੀ ਗੱਲ ਇਹ ਕਹਿ ਰਹੇ ਕਿ ਪ੍ਰਸਤਾਵ ਉੱਥੇ ਪੇਸ਼ ਕੀਤਾ ਜਾਂਦਾ ਉੱਥੇ ਵਿਰੋਧ ਵੀ ਕੀਤਾ ਜਾ ਸਕਦਾ, ਨਹੀਂ ਵੀ ਤੁਹਾਨੂੰ ਕੋਈ ਵਿਰੋਧ ਕਦੇ ਨਹੀਂ ਹੁੰਦਾ, ਕਿਉਂਕਿ ਉਹਨਾਂ ਨੂੰ ਪਤਾ ਕਿ ਉਹਨਾਂ ਦੇ ਸਾਰੇ ਐਕਚੁਅਲੀ ਕੀ, ਉਹਨਾਂ ਨੇ ਉੱਥੋਂ ਟਿਕਟਾਂ ਲਿੱਤੀਆਂ ਨੇ, ਉਹਨਾਂ ਦੇ ਮੁਤਾਬਿਕ ਚੱਲਣਾ, ਉਹਨਾਂ ਦੇ ਨਾਲ ਉਹਨਾਂ ਨੇ ਸੰਪਰਕ 'ਚ ਰਹਿਣਾ, ਉਹਨਾਂ ਦੀ ਪੋਲੀਟਿਕਸ ਜਿੰਨੇ ਮੈਂਬਰਸ ਉਸ ਪਾਰਟੀ ਨਾਲ ਜੁੜੇ ਹੁੰਦੇ ਨੇ ਉਹਨਾਂ ਦੀ ਸਾਰੀ ਦੀ ਸਾਰੀ ਪੋਲੀਟਿਕਸ। ਫਿਰ ਜਿਹੜੇ ਵਿਰੋਧ ਕਰਨ ਵਾਲੇ ਚੋਣਾਂ ਲੜਦੇ ਜਿੱਦੇ ਕਿਉਂ ਨਹੀਂ ਫਿਰ ਉਹ? ਨਹੀਂ, ਵਿਰੋਧ ਕਰਨ ਵਾਲਿਆਂ ਦੇ ਨਾ ਜਿੱਤਣ ਦਾ ਕਾਰਨ ਹੈ ਕਿ ਵੀ ਕੁਛ ਜੋ ਸਾਧਨ ਉਹਨਾਂ ਕੋਲ ਹੈਗੇ ਨੇ, ਜੋ ਇੱਕ ਆਰਗੇਨਾਈਜੇਸ਼ਨ ਹੈਗੀ ਹੈ ਉਹ ਅਕਾਲੀ ਦਲ ਕੋਲ ਹੈ, ਉਹ ਹੋਰਾਂ ਕੋਲ ਨਹੀਂ ਹੈ। ਕਈ ਪਾਰਟੀਜ਼ ਜੇਕਰ ਇਨਡਾਇਰੈਕਟ ਵੇ ਨਾਲ, ਜੇ ਕਾਂਗਰਸ ਦੀ ਗੱਲ ਕਹੀ, ਆਮ ਆਦਮੀ ਪਾਰਟੀ ਦੀ ਗੱਲ, ਇਨਡਾਇਰੈਕਟ ਜਦੋਂ ਕਰਨ ਦੀ ਕੋਸ਼ਿਸ਼ ਕਰਦੇ ਹਾਂ ਉਹ ਸਾਹਮਣੇ ਆਪ ਨਹੀਂ ਆਉਂਦੇ ਅਤੇ ਆਰਗੇਨਾਈਜੇਸ਼ਨ ਕੋਈ ਹੁੰਦੀ ਨਹੀਂ। ਅਤੇ ਬਾਕੀ ਜਿਹੜੀ ਓਪੋਜੀਸ਼ਨ ਹੈ, ਮੈਂ ਕਲੀਅਰ ਕੱਟ ਕਹਾਂ, ਇਹ ਨਹੀਂ ਕਿ ਅਕਾਲੀ ਦਲ ਬੜਾ ਸਿਆਣਾ ਆ, ਅਕਾਲੀ ਦਲ ਦੀ ਲੀਡਰਸ਼ਿਪ ਬੜੀ ਸਿਆਣੀ ਆ, ਨਹੀਂ, ਅਸੀਂ ਓਪੋਜੀਸ਼ਨ ਉਹਨਾਂ ਤੋਂ ਵੱਧ ਮੂਰਖ ਹਾਂ। ਇਹ ਮੈਂ ਕਹਾਂ, ਇਹ ਨਹੀਂ ਹੈ ਕਿ ਉਹ ਬਹੁਤ ਚੰਗੇ ਨੇ, ਅਸੀਂ ਉਹਨਾਂ ਤੋਂ ਮਾੜੇ ਸਾਬਤ ਹੋ ਕੇ ਆਉਂਦੇ ਪਏ, ਇਸ ਕਰਕੇ ਉਹ ਜਿੱਤਦੇ ਪਏ ਨੇ। ਆਪੋਜੀਸ਼ਨ ਕੋਈ ਇਕੱਠੀ ਨਹੀਂ ਹੋ ਸਕਦੀ, ਵੱਡੀ ਹੋਈ ਹੈ ਨਾ, ਵੱਡੀ ਹੋਈ ਹੈ ਨਾ। ਯੈਸ, ਠੀਕ ਹੈ, ਇੱਕ ਛੋਟਾ ਬ੍ਰੇਕ ਲੈਣੇ, ਬ੍ਰੇਕ ਤੋਂ ਵਾਪਸ ਆਵਾਂਗੇ। ਇੱਕ ਹੋਰ ਮਹੱਤਵਪੂਰਨ ਗੱਲ ਇਸ ਡਿਬੇਟ ਦੇ ਵਿੱਚ ਆ ਚੁੱਕੀ ਹੈਗੀ ਹੈ ਕਿ ਮਸਲੇ ਤਾਂ ਬਹੁਤ ਹੈ ਕਿ ਉਹ ਨਜਿੱਠੇ ਨਹੀਂ ਗਏ, ਉਹਨਾਂ ਅੱਗੇ ਕੀ ਕੀਤਾ ਸ਼੍ਰੋਮਣੀ ਕਮੇਟੀ ਨੇ, ਸਵਾਲ ਇਹ ਬੜਾ ਮਹੱਤਵਪੂਰਨ ਹੈਗਾ। SCBC ਵਿੱਚ ਮੁੜ ਚੋਣ ਹੋਈ ਹੈ, ਚੁਣੌਤੀਆਂ ਕੀ ਹੈ ਕਿ ਬ੍ਰੇਕ ਤੋਂ ਵਾਪਸ ਆ ਕੇ ਫਿਰ ਪੁੱਛੂੰਗਾ ਜ਼ਰੂਰ। ਸਵਾਲ ਇੱਕੋ ਪੁੱਛ ਰਿਹਾ, ਸਵਾਲ ਅਸੀਂ ਇਹ ਪੁੱਛ ਰਹੇ ਹਾਂ, 99 ਸਾਲ ਪੁਰਾਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਭਵਿੱਖ ਲਈ ਕਿਹੜਾ ਰੋਡ ਮੈਪ ਹੈਗਾ? ਮਾਲੀ ਸਾਹਿਬ, ਸ਼ਿਲੌਂਗ ਦਾ ਮੁੱਦਾ, ਸਿੱਕਮ ਦਾ ਮੁੱਦਾ, ਗੁਜਰਾਤ ਦਾ ਮੁੱਦਾ, ਅਯੋਧਿਆ ਦਾ ਜਿਹੜਾ ਫੈਸਲਾ ਆਇਆ ਉਹਦੇ ਵਿੱਚ ਕਈ ਮੁੱਦੇ ਹੈਗੇ ਆ, ਇਹੋ ਜਿਹੇ ਕਈ ਮਸਲੇ ਹੈਗੇ ਆ ਜਿਨ੍ਹਾਂ ਦੇ ਬਾਰੇ ਸ਼੍ਰੋਮਣੀ ਕਮੇਟੀ ਨੂੰ ਆਵਾਜ਼ ਚੁੱਕਣੀ ਚਾਹੀਦੀ ਹੈ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੀਜੀ ਵਾਰੇ ਬਣ ਰਹੇ ਹੈਗੇ ਆ, ਉਹਨਾਂ ਮਸਲਿਆਂ 'ਤੇ ਆਵਾਜ਼ ਇਹਨਾਂ ਨੇ ਕਿੰਨੀ ਚੁੱਕੀ ਹੈ ਅਤੇ ਉਹਨਾਂ ਮਸਲਿਆਂ ਦਾ ਨਿਬੇੜਾ ਹੋਵੇਗਾ ਕੁਛ ਜਾਂ ਨਹੀਂ? ਇਹ ਸਾਰੇ ਸਵਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਿਆਸਤ ਨਾਲ ਜੁੜੇ ਹੋਏ ਆ। ਮਾਲੀ ਸਾਹਿਬ, ਦੇਖੋ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਵੱਡਾ ਸ਼ਾਨਦਾਰ ਇਤਿਹਾਸ ਆ, ਗੁਰਧਾਮਾਂ ਨੂੰ ਆਜ਼ਾਦ ਕਰਾਉਣ ਤੋਂ ਲੈ ਕੇ ਇਹਨਾਂ ਦਾ ਪ੍ਰਬੰਧ ਬਣਾਉਣ ਤੱਕ, ਅਤੇ ਮੁੜ ਕੇ ਇੱਕ ਡੈਮੋਕ੍ਰੇਟਿਕ ਜਮਹੂਰੀ ਤਰੀਕੇ ਨਾਲ ਇਸ ਪ੍ਰਬੰਧ ਨੂੰ ਚਲਾਉਣ ਲਈ ਬਹੁਤ ਵੱਡੀ ਸੰਘਰਸ਼ ਲੜਿਆ ਸ਼੍ਰੋਮਣੀ ਕਮੇਟੀ ਨੇ, ਸਿੱਖਾਂ ਨੇ। ਅਕਾਲੀ ਦਲ ਤਾਂ ਸ਼੍ਰੋਮਣੀ ਕਮੇਟੀ ਤੋਂ ਬਾਅਦ ਵਿੱਚ ਹੋਣ 'ਚ ਆਇਆ ਸੀ ਤਾਂ ਕਿ ਉਹਦਾ ਇਹ ਹਰਾਵਲ ਦਸਤੇ ਵਜੋਂ ਉਹਨਾਂ ਸਮਿਆਂ 'ਚ, ਕਿਉਂਕਿ ਧਾਰਮਿਕ ਪੱਖ ਬਹੁਤ ਵੱਡਾ ਸੀ, ਉਹੀ ਜ਼ਿਆਦਾ ਸੀ, ਉਹਦੀ ਸਹਾਇਤਾ ਕਰੇ। ਸਮਾਂ ਜਦੋਂ ਬੀਤਦਾ ਨਾ ਜੀ, ਸਮੇਂ ਬੀਤਣ ਨਾਲ ਤਬਦੀਲੀਆਂ ਬਹੁਤ ਵੱਡੀਆਂ ਆ ਜਾਂਦੀਆਂ ਨੇ, ਲੋੜਾਂ ਵੀ ਹੋਰ ਬਣ ਜਾਂਦੀਆਂ ਨੇ। ਇੱਕ ਵੇਲਾ ਇਹੋ ਜਿਹਾ ਸੀ ਜਦੋਂ ਕੋਈ ਬਾਹਲੇ ਰੌਲੇ ਨਹੀਂ ਪੈਂਦੇ ਹੁੰਦੇ ਸੀ ਸ਼੍ਰੋਮਣੀ ਕਮੇਟੀ ਦੇ ਵਿੱਚ। ਅਕਾਲੀ ਦਲ ਦਾ ਪ੍ਰਧਾਨ ਸੀ, ਇੱਕ ਉਹਦੀ ਤਾਕਤ ਹੁੰਦੀ ਸੀ, ਅਕਾਲ ਤਖਤ ਦਾ ਜਥੇਦਾਰ ਸੀ, ਇੱਕ ਉਹਦੀ ਤਾਕਤ ਹੁੰਦੀ ਸੀ, ਇੱਕ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਸੀ, ਇੱਕ ਉਹਦੀ ਤਾਕਤ ਹੁੰਦੀ ਸੀ, ਇੱਕ ਮੁੱਖ ਮੰਤਰੀ ਜੇ ਕੋਈ ਬਣਦਾ ਸਿਆਸੀ ਆਗੂ ਆ, ਉਹ ਇਹ ਬੈਲੈਂਸ ਹੁੰਦਾ ਸੀ ਜਿਹਦੇ ਵਿੱਚ ਅੱਡ ਅੱਡ ਤਰ੍ਹਾਂ ਦੀਆਂ ਰਾਵਾਂ ਆਉਂਦੀਆਂ ਸੀ ਅਤੇ ਉਹ ਇੱਕ ਤਰ੍ਹਾਂ ਸਾਂਝੀ ਰਾਏ ਬਣ ਜਾਂਦੀ ਸੀ, ਉਹ ਪ੍ਰਵਾਨ ਵੀ ਹੋ ਜਾਂਦੀ ਸੀ। ਪਰ ਹੌਲੀ ਹੌਲੀ ਜਦੋਂ ਸਮਾਂ ਬੀਤਦਾ ਗਿਆ ਨਾ ਜੀ, ਇਹ ਸਾਰੇ ਕਾਸੇ ਦੇ ਵਿੱਚ ਜਿਹੜੇ ਸਾਰੇ ਕੇਂਦਰ ਸੀ ਉਹ ਖਤਮ ਹੋ ਗਏ। ਇੱਕ ਪਾਰਟੀ ਨੇ, ਪਾਰਟੀ ਦੇ ਉੱਤੇ ਕਾਬਜ਼ ਇੱਕ ਪਰਿਵਾਰ ਨੇ ਸਾਰੀਆਂ ਚੁਣੌਤੀਆਂ, ਕਿਸੇ ਵੀ ਤਰ੍ਹਾਂ ਦਾ ਵਿਰੋਧ ਆਲੋਚਨਾ ਜਿਹੜੀ ਉਹਨੂੰ ਖਤਮ ਕਰਤਾ। ਜਿਹੜਾ ਨਵਾਂ ਹਾਊਸ ਬਣਿਆ, ਇਦੋਂ ਪਹਿਲਾਂ ਜਿਹੜਾ ਨਵਾਂ ਹਾਊਸ ਬਣਿਆ ਸੀ, ਉਦੋਂ ਪਹਿਲਾਂ ਚੋਣਾਂ ਵੀ ਹੁੰਦੀਆਂ ਸੀ, ਪ੍ਰਧਾਨਗੀ ਦੀਆਂ ਵੀ ਚੋਣਾਂ ਹੁੰਦੀਆਂ ਸੀ, ਅਤੇ ਤੁਸੀਂ ਹੈਰਾਨ ਮੰਨੋਗੇ ਵੀ ਬਾਦਲ ਸਾਹਿਬ ਜੇ ਸਰਕਾਰ 'ਚ ਵੀ ਹੁੰਦੇ ਸੀ ਜਾਂ
ਉਹਨੂੰ ਤੁਸੀਂ ਧਰਮ ਨਾਲ ਲਾ ਲਓ, ਗੁਰੂ ਗ੍ਰੰਥ ਸਾਹਿਬ ਨਾਲ ਲਾ ਲਓ, ਪੋਲੀਟਿਕਸ ਹੈ ਜਿਹੜੀ ਉਹਦੇ ਇਸ ਤਰ੍ਹਾਂ ਅਧੀਨ ਨਹੀਂ ਸੀ। ਹੁਣ ਸਾਡੀ ਸਮੱਸਿਆ ਇਹ ਆ ਗਈ ਜਿਹੜੀਆਂ ਤੁਸੀਂ ਸਾਰੀਆਂ ਚੁਣੌਤੀਆਂ ਗਿਣਾਈਆਂ ਨੇ ਇਹਨਾਂ ਦੀ। ਹੁਣ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਉੱਪਰ ਇੱਕ ਸਿਆਸੀ ਜਕੜ ਪੰਜਾ। ਹੁਣ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਵੀ ਫੈਸਲੇ ਲੈਂਦੀ ਆ, ਇਹ ਸਿੱਖਾਂ ਦੇ ਧਾਰਮਿਕ ਜਗਤ ਦੀਆਂ ਲੋੜਾਂ, ਉਹਨਾਂ ਦੀਆਂ ਸਮਾਜਿਕ ਲੋੜਾਂ ਜਾਂ ਉਹਨਾਂ ਦੀਆਂ ਸਿਆਸੀ ਇਛਾਵਾਂ ਨੇ ਜਿਹੜੀਆਂ, ਉਹਨਾਂ ਨੂੰ ਧਿਆਨ 'ਚ ਰੱਖ ਕੇ ਕੋਈ ਵੀ ਕਦਮ ਲੈਣ ਦੀ ਥਾਂ ਜਿਹੜੇ ਸਿਆਸੀ ਪਾਰਟੀ ਦਾ ਇਹਨਾਂ 'ਤੇ ਕਬਜ਼ਾ, ਉਹਦੇ ਹਿੱਤਾਂ ਨੂੰ ਇਹ ਕਿਵੇਂ ਰਾਸ ਆ ਸਕਦੀ ਆ, ਉਸ ਤਰ੍ਹਾਂ ਦੇ ਪਿੰਤਰੇ ਲੈਂਦੇ ਨੇ। ਵੱਡੀ ਸਭ ਤੋਂ ਉਦਾਹਰਨ ਤੁਸੀਂ ਇਹ ਦੇਖੋ, ਨਾਨਕਸ਼ਾਹੀ ਕੈਲੰਡਰ ਦਾ ਮਸਲਾ ਜਿਹੜਾ ਬਹੁਤ ਵੱਡਾ ਸੀ, ਬਹੁਤ ਜ਼ੋਰ ਸ਼ੋਰ ਨਾਲ ਹਾਊਸ ਨੇ ਪਾਸ ਕੀਤਾ, ਸ਼੍ਰੋਮਣੀ ਕਮੇਟੀ ਨੇ, ਸਿੰਘ ਸਾਹਿਬਾਨ ਨੇ ਪਾਸ ਕੀਤਾ, ਤਲਵੰਡੀ ਸਾਬੋ ਹਜ਼ਾਰਾਂ ਦੇ ਇਕੱਠ ਦੇ ਵਿੱਚੋਂ ਪਾਸ ਹੋਇਆ, ਜਿਹਦੇ ਵਿੱਚ ਸਿੱਖ ਪੰਥ ਦੀ ਇੱਕ ਵਿਲੱਖਣ ਹੋਂਦ ਆ ਜਿਹੜੀ ਉਹ ਉੱਭਰਦੀ ਸੀ। ਅਤੇ ਆਰਾਮ ਦੇ ਨਾਲ ਜਦੋਂ ਸਿਆਸੀ ਪ੍ਰੈਸ਼ਰ ਪਿਆ, ਜਿਹਨੂੰ ਆਪਾਂ ਕਹਿ ਦਈਏ ਜਿਹੜੇ ਸਿੱਖ ਪੰਥ ਦੇ ਵਿੱਚ ਸਾਧ ਯੂਨੀਅਨ ਆ, ਉਹਨਾਂ ਨੇ ਰੌਲਾ ਪਾਇਆ, ਮੱਸਿਆ ਸੰਗਰਾਂਦ ਵਾਲਿਆਂ ਨੇ, ਮੱਥਾ ਟੇਕਣ ਵਾਲਿਆਂ ਨੇ, ਇੱਕ ਛੋਟੀ ਜਿਹੀ ਕਮੇਟੀ ਬਣਾ ਕੇ ਆਰਾਮ ਨਾਲ ਬਦਲਤਾ ਅਤੇ ਉੱਠਿਆ ਨਹੀਂ ਹੈ ਉਹ ਮਸਲਾ। ਗੁਰੂ ਨਾਨਕ ਸਾਹਿਬ ਦੇ ਇਹਨਾਂ ਦਿਨਾਂ 'ਚ ਵੀ ਨਹੀਂ ਉੱਠਿਆ। ਦੂਜੀ ਗੱਲ ਜਿਹੜੀ ਤੁਸੀਂ ਕਹਿੰਦੇ ਹੋ, ਇਹ ਜਿਹੜੇ ਮਸਲੇ ਨੇ, ਚਾਹੇ ਗਿਆਨ ਗੋਦੜੀ ਦਾ ਮਸਲਾ ਹੋਆ, ਜਦੋਂ ਤੁਸੀਂ ਇਹ ਸੋਚ ਕੇ ਤੈਅ ਕਰਦੇ ਹੋ ਜੇ ਕੇਂਦਰ 'ਚ ਸਾਡੀ ਸਰਕਾਰ ਆ, ਜਦੋਂ ਉਹਦੇ ਨਾਲ ਲੜਾਈ ਦੇ ਮਸਲੇ ਆਉਂਦੇ ਨੇ, ਮੁੱਦੇ ਆਉਂਦੇ ਨੇ, ਤੁਸੀਂ ਉੱਥੋਂ ਟਾਲਾ ਵੱਟਦੇ ਹੋ। ਜੇ ਵਿਰੋਧੀ ਹੋਵੇ ਤਾਂ ਉੱਥੇ ਫਿਰ ਤੁਸੀਂ ਝੰਡਾ ਚੱਕ ਲੈਂਦੇ ਹੋ। ਠੀਕ ਹੈ, ਮੈਂ ਆਊਂਗਾ ਤੁਹਾਡੇ ਕੋਲ। ਡਾਕਟਰ ਗਰਗ, ਸਵਾਲ ਜਿਹੜਾ ਆ ਗਿਆ ਕਿ ਧਰਮ 'ਤੇ ਹਾਵੀ ਹੁੰਦੀ ਸਿਆਸਤ ਦੇ ਅੱਗੇ ਇਹ ਨਵੀਂ ਟੀਮ ਹੈ ਜਿਹੜੀ, ਉਹ ਕੀ ਨਵਾਂ ਕਰੂਗੀ? ਦੇਖੋ, ਮੈਂ ਕੀਤੀ ਜੀ ਇੱਕ ਗੱਲ ਕਹਾਂਗਾ। ਪਹਿਲੀ ਗੱਲ, ਸਿੱਖ ਐਜ਼ ਏ ਸਿੱਖ ਕੌਮ, ਬਹੁਤ ਵੱਡੇ ਚੁਣੌਤੀਆਂ ਨੇ ਸਾਡੇ ਸਾਹਮਣੇ, ਸਿੱਖਾਂ ਦੇ ਸਾਹਮਣੇ। ਉਹ ਕੀ ਨੇ, ਪੰਜਾਬੀ ਬੋਲੀ ਨੂੰ ਹਿੰਦੂ ਤੋਂ ਬਹੁਤਾ ਮਤਲਬ, ਚਾਹੇ ਕੁਛ ਵੀ ਹੈ, ਪੰਜਾਬੀ ਬੋਲੀ ਦਾ ਮਾਮਲਾ ਹੈ ਪੰਜਾਬ 'ਚ, ਕਿਉਂਕਿ ਸਿੱਖਾਂ ਦੀ ਆਬਾਦੀ ਹੈ, ਸਿੱਖ ਕਿਸਾਨੀ ਜ਼ਿਆਦਾ ਹੈ, ਅਤੇ ਈਵਨ ਜਿਹੜੇ ਦਿਹਾੜੀਦਾਰ ਨੇ ਖੇਤੀ 'ਚ ਉਹ ਵੀ ਬਹੁਤੇ ਮਜ਼੍ਹਬੀ ਸਿੰਘ ਹੈਗੇ ਨੇ। ਅਤੇ ਉਹਨਾਂ ਦੇ ਜਿਹੜੇ ਮਸਲੇ ਨੇ, ਪੰਜਾਬ ਦੀ ਜਵਾਨੀ ਹੈ ਜਿਹੜੀ ਉਹ ਨਸ਼ਿਆਂ ਵੱਲ ਜਾ ਰਹੀ ਹੈ, ਜਦਕਿ ਸਿੱਖ ਧਰਮ ਨਸ਼ਿਆਂ ਦੇ ਉਲਟਾ, ਖਾਸ ਕਰਕੇ ਸਿੱਖਾਂ ਦੀ ਜਵਾਨੀ, ਅਤੇ ਉਹ ਸਿੱਖੀ ਤੋਂ ਇੱਕ ਕਿਸਮ ਦਾ ਬੇਮੁੱਖ ਹੋ ਰਹੀ ਹੈ। ਉਹਦੇ ਵਿੱਚ ਸਿੱਖੀ ਦੀਆਂ ਜਿਹੜੀਆਂ ਰਾਹ ਰੀਤਾਂ ਨੇ, ਸਿੱਖੀ ਦੀ ਜਿਹੜਾ ਫਲਸਫਾ ਹੈ ਜਿਹੜਾ ਬਹੁਤ ਹੀ ਮਹਾਨ ਹੈ, ਜਿਹੜਾ ਪੂਰੀ ਦੁਨੀਆ ਦੇ ਵਿੱਚ ਐਡਾ ਮਹਾਨ ਫਲਸਫਾ ਹੈ, ਉਹ ਤੋਂ ਪਿੱਛੇ ਜਾ ਰਿਹਾ। ਪਰ ਇੱਕ ਗੱਲ, ਔਰ ਉਹਦੇ ਵਾਸਤੇ ਇੱਕ ਸੰਸਥਾ, ਜਿੰਨਾ ਕੁ ਮੈਂ ਇਤਿਹਾਸ ਧਰਮ ਦਾ ਪੜ੍ਹਦਾ ਤਾਂ ਮੈਨੂੰ ਇਸ ਤਰ੍ਹਾਂ ਦੀ ਡੈਮੋਕ੍ਰੈਟਿਕ ਬਾਡੀ ਰਿਲੀਜੀਅਸ ਪਲੇਸਿਸ ਨੂੰ ਮੈਨੇਜ ਕਰਨ ਵਾਸਤੇ, ਅਤੇ ਜਿਹਦਾ ਬਜਟ ਹੋਵੇ, ਜਿਹੜੀ ਕਾਨੂੰਨ ਦੇ ਮੁਤਾਬਕ ਬਣੀ ਹੋਵੇ, ਇੱਕ ਇੱਕ ਸ਼ਰਾਈਨ ਦੀ ਹੋ ਸਕਦੀ ਹੈ, ਕੁਛ ਹੋ ਸਕਦੀ ਹੈ, ਇਹ ਸਭ ਤੋਂ ਵੱਡੀ ਸੰਸਥਾ ਹੈ ਜਿਹੜੀ ਇੱਕ ਜਮਹੂਰੀ ਸੰਸਥਾ ਹੈ ਜਿਹੜੀ ਗੁਰਦੁਆਰਿਆਂ ਦੀ ਪ੍ਰਬੰਧ ਦੀ ਹੈ। ਉਹ ਜਿਹੜੀ ਜਮਹੂਰੀ ਸੰਸਥਾ ਨੇ ਕੰਮ ਸੀ, ਉਹਦਾ ਕੰਮ ਸੀ ਫਲਸਫੇ ਦਾ ਪ੍ਰਚਾਰ ਕਰਨਾ, ਉਹਦਾ ਕੰਮ ਸੀ ਸਿੱਖ ਧਰਮ ਦੀ ਸਾਰੀ ਗੱਲ ਨੂੰ ਕਰਨਾ, ਉਹਦਾ ਕੰਮ ਸੀ ਜੇ ਸਿੱਖ ਧਰਮ ਨੂੰ ਕੋਈ ਡੀਨੀਗ੍ਰੇਟ ਕਰਦਾ ਜਾਂ ਗੁਰੂਆਂ ਦੀ ਉਸਦੇ ਕਰਦਾ ਉਹਦੇ ਉੱਤੇ ਰਿਐਕਟ ਕਰਨਾ ਵੀ, ਨਾ ਭਾਈ ਇਹ ਨਹੀਂ ਗੱਲ ਬਣਦੀ। ਜੇ ਕੋਈ ਕੱਲ੍ਹ ਨੂੰ ਕਹੇ ਗੁਰੂ ਨਾਨਕ ਦੇਵ ਜੀ ਰਾਮ ਦੀ ਪੂਜਾ ਕਰਦੇ ਸੀ ਜਾਂ ਰਾਮ ਸਥਲ ਦੀ ਯਾਤਰਾ ਕਰਨ ਗਏ ਸੀ, ਉਹਦੇ ਦਰਸ਼ਨ ਕਰਨ ਗਏ ਸੀ, ਮੈਨੂੰ ਤਾਂ ਕਿਤੇ ਲੱਭਿਆ ਨਹੀਂ। ਜਿੰਨਾ ਕੁ ਮੈਂ ਅਯੋਧਿਆ ਦੇ ਫੈਸਲੇ ਦੀ ਗੱਲ ਕਰ ਰਿਹਾ, ਮੈਂ ਕੱਲੇ ਅਯੋਧਿਆ ਦੇ ਫੈਸਲੇ, ਮੈਂ ਹੋਰ ਬਥੇਰੀਆਂ ਗੱਲਾਂ ਨੇ। ਹਾਂ, ਨਹੀਂ ਤੁਹਾਨੂੰ ਲੱਗਦਾ SCPC ਨੇ ਰੈਕਟ ਨਹੀਂ ਕੀਤਾ? ਮੈਂ ਜਿਹੜੀ ਗੱਲ 'ਤੇ ਆਉਣਾ, ਨਹੀਂ ਰਿਐਕਟ ਕਰਨਾ ਹੋਰ ਗੱਲ ਹੁੰਦਾ, ਉਹਦੇ ਉੱਤੇ ਪੂਰਾ ਉਹ ਲੈਣਾ। ਸੋ ਜਦ ਕਿਸੇ ਧਰਮ ਦੀ ਰੋਹ ਰੀਤ ਤੌਰ ਤਰੀਕੇ ਦੇ ਵਿੱਚ, ਧਰਮ ਹਮੇਸ਼ਾ ਇੱਕ ਹਿਸਟਰੀ 'ਚੋਂ ਨਿਕਲਦਾ। ਗੁਰੂ ਨਾਨਕ ਦੇਵ ਜੀ ਨੇ ਜਦ ਜਨੇਊ ਪਾਉਣ ਤੋਂ ਨਾ ਕਰਿਆ, ਉਹਨੇ ਹਿੰਦੂ ਧਰਮ ਮੰਨਣ ਤੋਂ ਬਿਲਕੁਲ ਸਿੱਧਾ ਕਹਿਤਾ, ਨਾ ਤੀਰਥ ਵਰਤ, ਬੜਾ ਕੁਛ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ, ਉਹ ਤਾਂ ਕਹਿਣ ਦੀ ਲੋੜ ਨਹੀਂ ਸਾਨੂੰ। ਸੋ ਇੱਕ ਤਾਂ ਇਹ ਹੋ ਗਿਆ। ਦੂਜਾ, ਸਿਆਸੀ ਪਾਰਟੀ, ਹੁਣ ਇੱਥੇ ਜਿਹੜਾ ਮੇਰਾ ਆਹ ਐਕਟ ਪਿਆ, ਐਕਟ 'ਚ ਕਿਤੇ ਨਹੀਂ ਵੀ ਅਕਾਲੀ ਦਲ ਇਹਦਾ ਕੁਛ ਕਰੇਗਾ। ਇੱਥੇ ਕਹਿੰਦੇ ਪ੍ਰਧਾਨ ਜੀ ਨੂੰ ਅਧਿਕਾਰ ਦਿੱਤਾ, ਠੀਕ ਹੈ, ਉਹਨਾਂ ਦੇ ਮੈਂਬਰ ਨੇ, ਉਹ ਕਦੇ ਆਪਦੇ ਲੈਵਲ 'ਤੇ ਜਿੱਥੇ ਮਰਜ਼ੀ ਉੱਥੇ ਬੈਠ ਕੇ ਜੇ ਕਹਿੰਦੇ ਨੇ ਵੀ ਆਪਾਂ ਕਦੇ ਕਦੇ ਦੀ ਰਾਏ ਪੁੱਛਣੀ ਜੀ, ਹੁਣ ਆਪਾਂ ਇਹਨੂੰ ਬਣਾਤਾ। ਇਹ ਜਿਹੜੀ ਆਪਣੇ ਆਪ 'ਚ SGPC ਦਾ ਜਿਹੜਾ ਐਕਟ ਹੈ ਉਹਦੇ ਉਲਟਾ ਧਾਰਨਾ, ਧਾਰਨਾ ਇਹ ਆ ਵੀ ਠੀਕ ਹੈ, ਹਰ ਇੱਕ ਪੋਲੀਟਿਕ ਪਾਰਟੀ ਜਿਹੜੀ ਜਿਹਨੇ ਆਪਦਾ ਪ੍ਰਾਈਮ ਮਿਨਿਸਟਰ ਬਣਾਉਣਾ ਹੈ ਉਹ ਪਾਰਟੀ ਹੀ ਸੋਚਦੀ ਹੈ ਨਾ ਵੀ ਇਹਨੂੰ ਬਣਾਈਏ, ਪਾਰਟੀ ਦਖਲਮਰਜ਼ੀ ਵੀ ਕਰਦੀ ਆ, ਵਪਾਰ ਪਾਲਸੀ ਐਂ ਚਲਾਉਣੀ ਹੈ, ਉਹ ਠੀਕ ਹੈ। ਪਰ ਇਹ ਕਹਿਣਾ ਕਿ ਅਸੀਂ ਜੇ ਉਹਨਾਂ ਨੂੰ ਪੁੱਛ ਲਿਆ ਸਾਰੇ ਮੈਂਬਰਾਂ ਨੂੰ ਜਿਨ੍ਹਾਂ ਨੂੰ ਜ਼ਿਆਦਾ, ਤੁਸੀਂ ਕਹਿ ਰਹੇ ਹੋ ਕਿ ਐਕਟ ਦੇ ਉਲਟਾ ਫਿਰ ਹੁਣ ਚੈਲੰਜ ਕੀਤਾ ਜਾ ਸਕਦਾ? ਮੈਂ ਜਿਹੜੀ ਗੱਲ ਕਹਿਣਾ, ਚੈਲੰਜ ਤਾਂ ਕੋਈ ਉਹ ਤਾਂ ਜਿਹੜੇ ਕੋਈ ਕਰਦੇ ਨੇ ਨਹੀਂ ਕਰਦੇ, ਉਹ ਸੈਪਰੇਟ ਇਸ਼ੂ ਹੈ। ਪਰ ਇਹ ਮੇਰੇ ਹਿਸਾਬ ਨਾਲ ਅਕਾਲੀ ਦਲ ਦਾ ਸ਼੍ਰੋਮਣੀ ਕਮੇਟੀ ਦੀ ਚੋਣ 'ਚ ਇਸ ਤਰ੍ਹਾਂ ਦੀ ਭੂਮਿਕਾ ਨਹੀਂ ਹੈ, ਉਹਦੀ ਹੋਰ ਤਰ੍ਹਾਂ ਦੀ ਭੂਮਿਕਾ ਹੈ, ਜਿੱਤਣ ਵੇਲੇ ਭੂਮਿਕਾ ਹੈ, ਉਹਦੀ ਆਪਦੇ ਮੈਂਬਰਾਂ ਨੂੰ ਔਰਗੇਨਾਈਜ਼ ਕਰਨ ਦੀ ਭੂਮਿਕਾ ਹੈ, ਆਪਦੇ ਮੈਂਬਰਾਂ ਨੂੰ ਕਹਿਣਾ ਵੀ ਆਪਾਂ ਫਲਾਣੇ ਬੰਦੇ ਨੂੰ ਵੋਟ ਪਾਉਣੀ ਆ ਭਾਈ, ਫਲਾਣੇ ਨੂੰ ਆਪਾਂ ਪ੍ਰਧਾਨ ਬਣਾਉਣਾ ਹੈ, ਪਰ ਉੱਥੇ ਮੌਕੇ 'ਤੇ ਚੋਣ ਵੇਲੇ। ਮੇਰਾ ਜਿਹੜਾ ਕੁਸ਼ਚਨ ਇਹ ਹੈ, ਇਹ ਉਹੀ ਜੀ ਗੱਲ ਹੈ ਵੀ ਬੂਥ 'ਤੇ ਜਾ ਕੇ ਤੁਸੀਂ ਕਹਿਣਾ ਸ਼ੁਰੂ ਕਰਦੇ
ਜਿਹੜਾ ਕੋਈ ਬੰਦਾ ਵੀ ਤੂੰ ਇਹਨੂੰ ਵੋਟ ਪਾ, ਇਹ ਉਹੀ ਜੀ ਗੱਲ ਹੈ। ਇਹ ਇਹ ਨਹੀਂ ਹੋਣੀ ਚਾਹੀਦੀ ਸਾਡਾ ਇਲੈਕਸ਼ਨ ਸਿਸਟਮ ਸਾਡਾ। ਨਹੀਂ ਤੁਸੀਂ ਇਹ ਕਹਿਣਾ, ਮੈਨੂੰ ਸਿੱਧੇ ਸ਼ਬਦਾਂ ਵਿੱਚ ਸਮਝਾਓ ਕਿ ਸ਼੍ਰੋਮਣੀ ਕਮੇਟੀ ਦੀ ਚੋਣ ਦੇ ਵਿੱਚ ਉੱਥੇ ਅਕਾਲੀ ਦਲ ਦਾ ਕੋਈ ਨੁਮਾਇੰਦਾ ਨਹੀਂ ਹੋਣਾ ਚਾਹੀਦਾ। ਅਕਾਲੀ ਦਲ ਨੂੰ ਐਜ਼ ਅਕਾਲੀ ਨਹੀਂ, ਉਹਦੇ ਜਿਹੜੇ ਮੈਂਬਰ ਅਕਾਲੀ ਦਲ ਦੇ ਸ਼੍ਰੋਮਣੀ ਕਮੇਟੀ ਦੇ ਵੀ ਮੈਂਬਰ ਨੇ, ਉਹਨਾਂ ਤੋਂ ਪੂਰਾ ਨਹੀਂ, ਜਿਹੜੇ ਮੈਂਬਰ ਨਹੀਂ ਹੈਗੇ ਉਹਨਾਂ ਨੂੰ ਨਹੀਂ, ਜਿਹੜੇ ਮੈਂਬਰ ਨਹੀਂ ਹੈਗੇ ਉਹਨਾਂ ਨੂੰ ਚੋਣ ਦੇ ਵੀਨਿਊ ਦੇ ਉੱਤੇ ਜਾ ਕੇ ਪ੍ਰਚਾਰ ਕਰਨ ਦਾ, ਉਹਨਾਂ ਨੂੰ ਅਧਿਕਾਰ ਲੈਣ ਦਾ ਵੀ ਆਪਾਂ ਫਲਾਣੀ ਨੂੰ ਬਣਾ ਦਿੰਦੇ। ਮੈਂ ਤੁਹਾਡੀ ਇੱਕ ਲਾਈਨ 'ਤੇ ਬਸ ਖਤਮ ਕਰਾਂਗਾ। ਇੱਕ ਤਾਂ ਇਹ ਨਹੀਂ ਹੈ, ਉਹ ਆਪਦੇ ਬੰਦਿਆਂ ਨੂੰ ਕਹਿਣ। ਦੂਜਾ ਜਿਹੜਾ ਹੈ, ਜਿੱਥੋਂ ਤੱਕ ਸਵਾਲ ਹੈ, ਇਹ ਬੇਸ਼ੱਕ ਨਹੀਂ ਗਏ, ਇਹ ਤਾਂ ਸੱਚ ਹੈ ਵੀ ਇਹ ਤਾਂ ਕਿਹਾ ਹੀ ਜਾਂਦਾ ਵੀ ਭਾਈ ਜੇ ਕੋਈ ਹੋਰ ਹੈ ਕੋਈ ਰੋਕ ਵੀ ਨਹੀਂ ਸਕਦਾ। ਜੇ ਅਕਾਲੀ ਦਲ ਜ਼ੋਰ ਆਪਾਂ ਮੰਨ ਲਓ ਵੀ ਜ਼ੋਰ ਨਾਲ ਵੀ ਰੋਕਣਾ ਚਾਹੇ, 150 ਦੇ ਵਿੱਚ 140 ਇਹਨਾਂ ਦੇ ਵੱਧ ਵੀ ਹੋਣ ਤਾਂ ਵੀ 10 ਬੰਦਾ ਖੜਾ ਤਾਂ ਹੋ ਹੀ ਸਕਦਾ ਨਾ। ਉਹ ਇਹ ਪ੍ਰੇਤ ਹੈਗੀ ਹੈ, ਕਿਸੇ ਨੇ ਕੋਈ ਰੋਕਿਆ ਨਹੀਂ। ਉਹ ਗੱਲ ਵੱਖਰੀ ਆ, ਮੈਂ ਹਾਰਨ ਤੋਂ ਡਰਦਾ ਜਾਂ ਮੈਂ ਆਪਣਾ ਮੇਰੀ ਭ੍ਰਾਂਤੀ ਹੋਵੇ ਮੈਂ ਨਾ ਜਾਵਾਂ, ਪਰ ਕਿਸੇ ਨੇ ਨਾ ਉੱਥੇ ਕਦੇ ਕੁੱਟਮਾਰ ਹੋਈ ਹੈ, ਨਾ ਕਦੇ ਕਿਸੇ ਨੂੰ ਫੜਿਆ ਗਿਆ ਵੀ ਤੂੰ ਕਿਉਂ ਖੜਾ ਹੁੰਦਾ, ਅਤੇ ਨਾ ਕਿਸੇ ਦੀ ਕੋਈ ਬੇਇੱਜ਼ਤੀ ਹੋਈ ਆ ਉਸ ਤਰੀਕੇ ਨਾਲ। ਠੀਕ ਹੈ, ਜਿਹਦੀ ਮੈਜੋਰਟੀ ਉਹਨੇ ਜਿੱਤਣੀ ਹੈ। ਠੀਕ ਹੈ, ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ। ਬਹੁਤ ਸਾਰੇ ਸਵਾਲ ਹੈਗੇ ਜਿਹਨਾਂ ਸਵਾਲਾਂ ਦੇ ਜਵਾਬ ਲੱਭਣੇ ਲਾਜ਼ਮੀ ਹੈਗੇ ਆ, ਅਤੇ ਇਸ ਪੂਰੇ ਮਸਲੇ ਨੂੰ ਪੋਲੀਟੀਕਲ ਡਿਬੇਟ ਵੀ ਬਣਾਇਆ ਜਾ ਸਕਦਾ ਹੈਗਾ। ਪਰ ਅੱਜ ਅਸੀਂ ਪੋਲੀਟੀਕਲ ਡਿਬੇਟ ਨਹੀਂ ਕਰ ਰਹੇ, ਅੱਜ ਅਸੀਂ SGPC ਦੇ ਵਿੱਚ ਮੁੜ ਚੋਣ ਹੋਈ ਹੈ ਅਤੇ ਚੁਣੌਤੀਆਂ ਕੀ ਹੈਗੀਆਂ ਉਸ ਵਿਸ਼ੇ ਚਰਚਾ ਕਰ ਰਹੇ ਹਾਂ। ਜਿਹੜੇ ਪੋਲੀਟਿਕਸ ਇਸ 'ਤੇ ਹੋ ਰਹੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਤੇ, ਉਸ ਪੋਲੀਟਿਕਸ ਦੀ ਗੱਲ ਹੈ ਜਿਹੜੀ ਉਹ ਭਵਿੱਖ ਦੇ ਵਿੱਚ ਕਰਾਂਗੇ ਜ਼ਰੂਰ, ਕਿਉਂ ਹੋ ਰਹੀ ਹੈ। ਪਰ ਫਿਲਹਾਲ SGPC ਦਾ 100 ਸਾਲ ਵੱਲ ਵਧਣਾ ਅਤੇ ਉਸਦਾ ਰੋਡ ਮੈਪ ਹੈ ਕੀ ਹੈ ਅਤੇ ਚੈਲੇਂਜਸ ਹੈ ਕੀ ਹੈ, ਅਸੀਂ ਉਸ ਦੀ ਗੱਲ ਕਰ ਰਹੇ। ਬ੍ਰੇਕ ਤੋਂ ਵਾਪਸ ਆ ਕੇ ਫਿਰ ਗੱਲ ਕਰਾਂਗੇ ਜ਼ਰੂਰ। ਅਸੀਂ ਇਹ ਪੁੱਛ ਰਹੇ ਹਾਂ, 99 ਸਾਲ ਪੁਰਾਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਭਵਿੱਖ ਲਈ ਕਿਹੜਾ ਰੋਡ ਮੈਪ ਹੈਗਾ। ਹਰਦੀਪ ਸਿੰਘ ਜੀ, ਜਿਹੜੀ ਗੱਲ ਡਾਕਟਰ ਗਰਗ ਹਰਾ ਨੇ ਕਹੀ ਹੈ ਕਿ ਐਕਟ ਦੇ ਉਲਟ ਆ ਜਿਹੜਾ ਉਹ ਹੋ ਰਿਹਾ ਹੈਗਾ, ਤੁਸੀਂ ਇਸ ਨਾਲ ਇਤਫਾਕ ਰੱਖਦੇ ਹੋ? ਹਾਂ, 100% ਐਕਚੁਅਲੀ ਕੀ ਹੈ, ਐਕਟ ਦੇ ਵਿੱਚ ਕੋਈ ਪ੍ਰੋਵੀਜ਼ਨ ਨਹੀਂ ਹੈ ਕਿ ਕੋਈ ਪੋਲੀਟੀਕਲ ਪਾਰਟੀ ਜਿਹੜੀ ਹੈ ਉਹ ਇਲੈਕਸ਼ਨ ਲੜ ਸਕਦੀ ਹੈ। ਠੀਕ ਹੈ ਜੀ, ਇਸੀ ਵਜ੍ਹਾ ਕਰਕੇ ਹੁੰਦਾ ਕਿ ਅਕਾਲੀ ਦਲ ਜਦੋਂ ਚੋਣ ਲੜਦਾ ਉਦੋਂ ਤੱਕੜੀ ਨਿਸ਼ਾਨ 'ਤੇ ਨਹੀਂ ਲੜ ਸਕਦਾ, ਇਸੇ ਕਰਕੇ ਉਹ ਟਰੈਕਟਰ ਦਾ ਸਾਈਨ ਉਹਨਾਂ ਦਾ ਹੁੰਦਾ ਹੈ, ਸਿੰਬਲ ਹੁੰਦਾ ਹੈ। ਹੁਣ ਗੱਲ ਇਹ ਹੈਗੀ ਹੈ ਕਿ ਇਹ ਐਕਟ ਦੇ ਤਾਂ ਹੈ ਹੀ ਉਲਟ ਹੈ, ਪਰ ਜਿਹੜੀ ਹੈਗੀ ਹੈ ਕਿ ਅਕਾਲੀ ਦਲ ਐਜ਼ ਅ ਪੋਲੀਟੀਕਲ ਪਾਰਟੀ ਇਸ ਨੂੰ ਹੈਂਡਲ ਕਰਦੀ ਪਈ ਹੈ, ਅਤੇ ਜਦੋਂ ਕੋਈ ਦੂਜੀ ਪਾਰਟੀ ਇਸ ਬਾਰੇ ਕੋਈ ਕੋਸ਼ਿਸ਼ ਕਰਦੀ ਹੈ ਜਾਂ ਗੱਲ ਕਹਿੰਦੀ ਹੈ, ਉਦੋਂ ਕਹਿੰਦੇ ਨੇ ਜੀ ਕਿ ਇਹ ਪਾਰਟੀਆਂ ਇਹ ਜਿਹੜੀ ਹੈਗੀ ਹੈ ਸਿੱਖ ਕੌਮ ਦੇ ਅਫੇਅਰਸ ਦੇ ਵਿੱਚ ਜਿਹੜੀ ਹੈ ਇੰਟਰਫੇਅਰ। ਹਰਦੀਪ ਸਿੰਘ ਜੀ, ਜੇ ਐਕਟ ਦੇ ਉਲਟ ਹੈਗਾ ਤਾਂ ਇਹਨੂੰ ਕੋਈ ਚੈਲੇਂਜ ਕੀਤਾ ਜਾ ਸਕਦਾ? ਦੇਖੋ, ਇਹ ਬਿਲਕੁਲ ਚੈਲੇਂਜ ਹੋ ਸਕਦਾ। ਮੈਂ ਇੱਕ ਬੜੀ, ਕਿਸ ਨੇ ਕੀਤਾ ਹੁਣ ਤੱਕ ਦੇਖੋ ਇਸ ਬਾਰੇ ਕਦੋਂ ਤੋਂ ਹੋ ਰਿਹਾ, ਜੇ ਐਕਟ ਦੀ ਉਲੰਘਣਾ ਹੋ ਰਹੀ ਹੈ ਜੇ ਐਕਟ ਦੇ ਉਲਟ ਹੋ ਰਿਹਾ ਕਦੋਂ ਤੋਂ ਹੋ ਰਿਹਾ? ਦੇਖੋ ਕਿ ਮੈਂ ਤਾਂ ਸਪਸ਼ਟ ਕਹਾਂ ਕਿ ਮੇਰਾ ਲੰਬਾ ਇਸ SGPC ਅਦਾਰੇ ਦੇ ਵਿੱਚ ਜਿਹੜਾ ਐਕਸਪੀਰੀਅੰਸ ਹੈ, ਉਸ ਤੋਂ ਬਾਅਦ ਇਹ ਕਹਿਣ ਦਾ ਡੁੱਬੀ ਤਾਂ ਜੇ ਸਾਹ ਨਹੀਂ ਆਇਆ। ਐਕਚੁਅਲੀ ਸਾਰੇ ਹੀ ਅਸੀਂ ਜਿਹੜੇ ਹਾਂ ਉਹ ਐਡਹੋਕ ਪੈਟਰਨ ਦੀਆਂ ਗੱਲਾਂ ਕਰਦੇ ਹਾਂ, ਐਡਹੋਕ ਸਿਸਟਮ ਦੇ ਨਾਲ ਅਸੀਂ ਚਾਹੁੰਦੇ ਹਾਂ ਕਿ ਵੀ ਸ਼ਾਇਦ ਕੋਈ ਤਬਦੀਲੀ ਹੋ ਜਾਏ। ਜਿਹੜੀਆਂ ਤਬਦੀਲੀਆਂ ਲੋੜੀਂਦੀਆਂ ਨੇ ਉਹਨਾਂ ਤਬਦੀਲੀਆਂ ਬਾਰੇ ਤਾਂ ਸਾਡਾ ਕੋਈ ਧਿਆਨ ਹੀ ਨਹੀਂ ਹੈ। ਅਸੀਂ ਜਦੋਂ ਚੋਣ ਆਉਣੀ ਹੈ ਉਸ ਤੋਂ ਹੋਣਾ ਜੀ, ਇਹ ਫੋਟੋ ਲੱਗੀ ਹੋਣੀ ਚਾਹੀਦੀ ਹੈ ਜੀ, ਉਹ ਆਹ ਹੋਣਾ ਚਾਹੀਦਾ ਜੀ, ਉਹਦੇ ਆਹ ਕਿਉਂ ਹੋ ਗਿਆ ਜੀ। ਐਕਚੁਅਲੀ ਬੜੀਆਂ ਸਾਰੀਆਂ ਚੀਜ਼ਾਂ, ਕੱਲਾ ਸ਼੍ਰੋਮਣੀ ਅਕਾਲੀ ਦਾ ਜ਼ਿੰਮੇਵਾਰ ਤਾਂ ਨਾ ਹੋਇਆ ਨਾ, ਫਿਰ ਤਾਂ ਤੁਸੀਂ ਸਾਰੇ ਜ਼ਿੰਮੇਵਾਰ ਹੋ। ਮੈਂ ਜਿਹੜੇ ਉੱਥੇ ਹਾਊਸ 'ਚ ਬੈਠਦੇ ਰਹੇ ਹੋ ਉਹ ਸਾਰੇ ਜ਼ਿੰਮੇਵਾਰ ਹੋ ਤੁਸੀਂ। ਬਿਲਕੁਲ, ਮੈਂ ਦੱਸਦਾ ਕਿ ਅਕਾਲੀ ਦਲ ਇਸ ਲਈ ਮੈਂ ਜ਼ਿੰਮੇਵਾਰ ਕਹਾਂਗਾ ਕਿ ਇਸ ਸੰਸਥਾ ਦੀ ਜਿਹੜੀ ਹੈਗੀ ਹੈ ਇਹਨਾਂ ਦੇ ਪ੍ਰਬੰਧ ਦੇ ਤਹਿਤ ਨੀਚੇ ਆਇਆ। ਪਰ ਜਿਹੜਾ, ਹਾਂ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਸਾਰੇ ਸਿੱਖ, ਸਾਰੇ ਵਿਰੋਧੀ ਧਿਰ, ਸਾਰੇ ਅਸੀਂ ਮੈਂਬਰ ਇਸ ਲਈ ਜ਼ਿੰਮੇਵਾਰ ਹਾਂ। ਇੱਕ ਨਹੀਂ, ਸੈਂਕੜੋ ਚੀਜ਼ਾਂ ਨੇ ਜਿਹੜੀਆਂ ਇਸ ਐਕਟ ਦੇ ਉਲਟ ਜਾਂਦੀਆਂ ਨੇ। ਐਕਟ ਦੇ ਵਿੱਚ ਬੜੀਆਂ ਸਾਰੀਆਂ ਖਾਮੀਆਂ ਨੇ। ਅਸੀਂ ਇੱਕ ਤਾਂ ਕਹਿਤਾ ਕਿ ਬਹੁਤ ਵਧੀਆ ਡੈਮੋਕ੍ਰੇਟਿਕ ਪਾਰਟੀ, ਡੈਮੋਕ੍ਰੇਟਿਕ ਸੈਟਅਪ ਹੈ, ਇਹ ਇਟਸੈਲਫ ਆਪਣਾ ਜਿਹੜਾ ਸਾਡੇ ਲਈ ਨੁਕਸਾਨ ਦਾ ਘਰ ਆ। ਜਿਸ ਦਿਨ ਇਹ ਜਿਸ ਤਰੀਕੇ ਨਾਲ ਇਹ ਇੱਕ ਕਾਨੂੰਨ ਦੇ ਤਹਿਤ ਜਦੋਂ ਆ ਗਈ, ਉਹ ਨੁਕਸਾਨ ਦਾ ਉਸ ਵਕਤ ਸ਼ੁਰੂਆਤ ਹੋ ਗਈ। ਔਰ ਇਸ ਐਕਟ ਦੇ ਵਿੱਚ ਇਤਨੀਆਂ ਖਾਮੀਆਂ ਨੇ, ਉਹਦੇ ਲਈ ਦੇਖੋ ਕੋਈ ਧਿਰ ਨਹੀਂ, ਕੋਈ ਪੋਲੀਟੀਕਲ ਪਾਰਟੀ ਨਹੀਂ ਜ਼ਿੰਮੇਵਾਰ। ਹਾਂ, ਅਸੀਂ ਜ਼ਿੰਮੇਵਾਰ ਇਸ ਕਰਕੇ ਕਿ ਅਸੀਂ ਉਹਨਾਂ ਚੀਜ਼ਾਂ ਵੱਲ ਗੌਰ ਨਹੀਂ ਕਰਦੇ ਪਏ। ਜੇ ਅਸੀਂ ਇਨ ਰੀਅਲ ਕੋਈ ਗੁਰਦੁਆਰਾ ਸੁਧਾਰ ਦੀ ਗੱਲ ਕਰਨੀ ਹੈ, ਮੈਨੇਜਮੈਂਟ ਸਿਸਟਮ ਨੂੰ ਇੰਪਰੂਵ ਕਰਨ ਦੀ ਜੇ ਗੱਲ ਕਰਨੀ ਹੈ, ਜੇ ਅਸੀਂ ਸਿੱਖ ਕੌਮ ਦੇ ਭਵਿੱਖ ਦੇ ਸੰਬੰਧ ਦੇ ਵਿੱਚ ਕੋਈ ਨਵੇਂ ਰਸਤੇ ਤਲਾਸ਼ਣ ਦੇ ਲਈ ਇੱਕ ਸੈਂਟਰਲ ਬਾਡੀ ਦੀ ਗੱਲ ਸੋਚਣੀ ਹੈ, ਫਿਰ ਬੜੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਕੰਸਟੀਟਿਊਸ਼ਨਲ ਤੌਰ 'ਤੇ ਇਸ ਐਕਟ ਦੇ ਪ੍ਰੋਵੀਜ਼ਨਸ ਦੇ ਤੌਰ 'ਤੇ ਬਹੁਤ ਸਾਰੀਆਂ ਚੀਜ਼ਾਂ ਨੂੰ ਤਬਦੀਲ ਕਰਨ ਦੀ ਲੋੜ ਹੈ। ਤਦ ਕੋਈ ਸਿਸਟਮ ਚੇਂਜ ਹੋਣ ਦੀ ਲੋੜ ਹੈ। ਇਹ ਜਿਹੜਾ ਹੈਗਾ ਕਿ ਇਕੱਲੇ ਬੰਦੇ ਚੇਂਜ ਹੋਣ ਨਾਲ ਚੇਂਜ ਨਹੀਂ ਆ ਸਕਦਾ। ਠੀਕ ਹੈ, ਸਿਸਟਮ ਦੇ ਵਿੱਚ ਤਬਦੀਲੀ ਲੋੜ ਹੈਗੀ ਹੈ। ਚੰਦ ਸਿੰਘ ਬਰਾੜ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਡਿਊ ਹੈਗੀਆਂ, ਉਹ ਡਿਊ ਚੋਣਾਂ ਦੇ ਲਈ ਤੁਸੀਂ ਕੋਈ ਚਾਰਾਜੋਈ ਕੀਤੀ ਗ੍ਰਹਿ ਮੰਤਰਾਲੇ ਕੋਲ ਜਾ ਕੇ? ਦੇਖੋ, ਡਿਊ ਹੈ ਨਹੀਂ ਹੈ, ਕਿਉਂਕਿ ਮਾਨਯੋਗ ਸੁਪਰੀਮ ਕੋਰਟ
अगर कोई होर कारण हों तो फिर तो शायद कोई क्योंकि छोटी अदालत का फैसला भी हों फिर ये हो जाना सी कि भाई इन्नी देर हो गई बनिया तो जो मानयोग सुप्रीम कोर्ट ने रोक लाती तो पुरानी कमेटी ने काम करने का मौका दिता तो लगभग पांच साल ज साढ़े चार साल या पौने पांच साल जिन्ना समा भी रही है तो उन्नी देर जदों काम करने की इजाजत दी समझ लो पांच साल उदों 2016 तो बाद यह कमेटी हुण तक काम कर रही है 14 फरवरी 2019 दे विच पंजाब विधानसभा रेजुलेशन पास हुंदा है कि तुसीं उस रेजुलेशन की मुखालफत करदे हो नहीं मुखालफत करन दी मैं एक बेनती कर दिया कि किने रेजुलेशन पास पंजाब विधानसभा कांग्रेस पार्टी ने और नाल आम आदमी पार्टी ने दोनों जिहड़ियां विरोधी धिर सी मैं एक बेनती कर दिया कि जदों मानयोग सुप्रीम कोर्ट तो वड्डी तां अदालत कोई मंग नहीं करदे भी एसीपी दीआं चोणां होण पूरे मैंबरां नूं पूरा समां तां मिले ना ਮੈਂਬਰਾਂ ਨੂੰ ਪੂਰਾ ਸਮਾਂ ਮੰਨ ਲਓ ਹਰਦੀਪ ਜੀ ਵੀ ਚੁਣ ਕੇ ਆਏ ਆ ਕੀ ਇਹ 5 ਸਾਲ ਦਾ ਸਮਾਂ ਪੂਰਾ ਨਹੀਂ ਅਕਾਲੀ ਦਲ ਡਿਮਾਂਡ ਕਰਦਾ ਹੈ ਕਿ ਐਸਜੀਪੀਸੀ ਦੀਆਂ ਚੋਣਾਂ ਹੋਣੀਆਂ ਚਾਹੀਦੀਆਂ ਜਿਹੜਾ ਉਹਨਾਂ ਦੇ 5 ਸਾਲ ਪੂਰੇ ਹੋਣ ਤੋਂ ਬਾਅਦ ਪਹਿਲਾਂ ਨਹੀਂ ਕਦੋਂ ਡਿਮਾਂਡ ਕਰੋਗੇ ਕਦੋਂ ਡਿਮਾਂਡ ਜਦੋਂ ਪੂਰਾ ਹੋ ਗਿਆ ਸਮਾਂ ਆਪੇ ਹੀ ਹੋ ਜਾਣਗੇ 2021 ਵਿੱਚ ਜਦੋਂ ਸਮਾਂ ਪੂਰਾ ਹੋ ਗਿਆ 2016 ਵਿੱਚ ਜੋ ਮੇਰੇ ਕੋਲ ਡਾਟਾ ਹੈਗਾ ਮੈਨੂੰ ਕਰੈਕਟ ਕਰ ਦਿਓ ਕੋਈ ਦਿੱਕਤ ਨਹੀਂ ਡੇਟ ਮੈਨੂੰ ਨਹੀਂ ਪਤਾ 2016 ਦੇ ਵਿੱਚ ਇਹਦਾ ਟਰਨਓਵਰ ਹੈ ਜਿਹੜੀ ਪੂਰੀ ਹੁੰਦੀ ਹੈ ਜਦੋਂ ਵੀ ਐਸਜੀਪੀਸੀ ਨੇ ਕੰਮ ਕਰਨਾ ਮਾਨਯੋਗ ਸੁਪਰੀਮ ਕੋਰਟ ਦੇ ਹੁਕਮ ਤੋਂ ਬਾਅਦ ਸ਼ੁਰੂ ਕੀਤਾ ਉਦੋਂ ਤੋਂ ਕੰਮ ਸ਼ੁਰੂ ਹੋਇਆ ਤੇ ਉਦੋਂ ਤੋਂ ਕੰਮ ਚੱਲਦਾ ਰਿਹਾ ਦੇਖੋ ਇਹ ਸਭ ਉਲਝੀਆਂ ਚੀਜ਼ਾਂ ਨੇ ਜਿਹੜਾ ਤਾਂ ਇਲੈਕਸ਼ਨ ਹੋਈ ਸੀ 2011 ਉਸ ਦਾ ਸਟੇਟਸ ਜਿਹੜਾ ਹੈਗਾ ਉਹ ਇਹ ਹੈਗਾ ਕਿ ਮੈਂਬਰਸ ਨੇ ਹਲਫ ਲੈ ਲਿੱਤਾ ਮੈਂਬਰਸ ਜਿਹੜੇ ਨੇ ਉਹ ਵੈਲਿਡ ਹੋ ਗਏ ਠੀਕ ਹੈ ਜੀ ਉਸ ਤੋਂ ਬਾਅਦ ਪ੍ਰਧਾਨ ਨੋਮੀਨੇਸ਼ਨ ਹੋਣੀ ਸੀ ਨੋਮੀਨੇਸ਼ਨ ਹੋ ਗਈ ਇਹ ਪ੍ਰੋਸੈਸ ਇੱਥੇ ਤੱਕ ਸ਼ੁਰੂ ਹੋ ਗਿਆ ਅੱਗੇ ਜਿਹੜਾ ਹੈਗਾ ਬਾਡੀ ਬਣਨੀ ਸੀਗੀ ਇਲੈਕਸ਼ਨ ਆਫ ਪ੍ਰੈਜ਼ੀਡੈਂਟ ਐਂਡ ਦਾ ਆਫਿਸ ਬੇਅਰਰ ਜਦੋਂ ਆਉਣੇ ਸੀ ਉਸ ਵੇਲੇ ਉਹ ਰੋਕ ਲੱਗ ਗਈ ਉਸ ਦੇ 'ਚ 5 ਸਾਲ ਨਿਕਲ ਗਏ 2011 ਤੋਂ 2015 ਐਂਡ ਤੱਕ ਜਿਹੜਾ ਇਸ ਤਰੀਕੇ ਸਮਾਂ ਨਿਕਲ ਗਿਆ 16 ਐਕਚੁਅਲੀ ਇੱਕ ਪੱਖ ਤਾਂ ਇਹ ਹੈ ਕਿ 16 ਤੋਂ ਟੈਨਿਓਰ ਸ਼ੁਰੂ ਹੁੰਦੀ ਹੈ ਲੇਕਿਨ ਆਪੋਜੀਸ਼ਨ ਜਿਹੜੀ ਮੈਨੂੰ ਯਾਦ ਆ ਕਿ 2011 ਦੀ ਚੋਣ ਹੋਈ ਅਤੇ ਜਿਹੜੀ ਆਪਾਂ ਵਿਰੋਧੀ ਧਿਰ ਜਿਹੜੀ ਉਦੋਂ ਵੀ ਸੀ ਅੱਜ ਵੀ ਹੈ ਉਹ ਇਹ ਗੱਲ ਕਰਦੀ ਸੀ ਜੇ ਤਾਂ 2 ਮਹੀਨੇ ਨੂੰ ਇਲੈਕਸ਼ਨ ਆਈ ਖੜੀ ਮੈਂ ਉਹਨਾਂ ਨੂੰ ਕਿਹਾ ਸੀ ਕਿ 10 ਸਾਲ ਇਲੈਕਸ਼ਨ ਨਹੀਂ ਤੁਹਾਡੀ ਹੁੰਦੀ 5 ਸਾਲ ਤਾਂ ਨਹੀਂ ਚਾਹੁੰਦਾ ਇਲੈਕਸ਼ਨ ਹੋਣ ਤੁਸੀਂ ਸਿਸਟਮ ਦੀ ਗੱਲ ਕਰਦੇ ਹੋ ਮੈਂ ਦੱਸਦਾ ਉਸ ਵਿੱਚ ਹਰਡਲਸ ਨੇ ਇੱਕ ਤਾਂ ਜਿਹੜੀਆਂ ਨਾ ਇੱਕ ਤਾਂ ਇਹ ਹੋ ਗਿਆ ਕਿ ਜਿਹੜੀ ਉਸ ਸੁਪਰੀਮ ਕੋਰਟ ਦੇ ਡਿਸੀਜਨ ਦੇ ਸੰਬੰਧ 'ਚ ਇੱਕ ਤਾਂ ਉਹ ਜਿਹੜਾ ਅਨਕਲੀਅਰ ਫੈਕਟਰ ਹੈਗਾ ਦੂਸਰਾ ਜਿਹੜਾ ਪੱਖ ਹੈਗਾ ਕਿ ਪੋਲੀਟੀਕਲੀ ਨਹੀਂ ਸੂਟ ਕਰਦੇ ਨਾ ਅਕਾਲੀ ਦਲ ਨੂੰ ਸੂਟ ਕਰਦਾ ਹਾਈ ਫੁਲਕਾ ਸਾਹਿਬ ਦਾਅਵਾ ਕਰਦੇ ਕਿ ਹਾਈ ਕੋਰਟ ਨੇ ਐਸਜੀਪੀਸੀ ਚੋਣਾਂ ਦੇ ਲਈ ਕੇਂਦਰ ਸਰਕਾਰ ਨੂੰ ਜੱਜਾਂ ਦਾ ਪੈਨਲ ਭੇਜਿਆ ਉਹਨਾਂ ਦਾ ਜਵਾਬ ਦੇ ਦਿਓ ਪਲੀਜ਼ ਦੇਖੋ ਇੱਕ ਵੱਖਰੀ ਚੀਜ਼ ਹੈ ਇਹ ਪੈਨਲ ਭੇਜਣਾ ਇਹ ਪ੍ਰੋਸੈਸ ਇਟਸੈਲਫ ਜਿਹੜਾ 2 ਤੋਂ 3 ਸਾਲ ਦਾ ਸਮਾਂ ਫੁਲਕਾ ਸਾਹਿਬ ਦੀ ਮੈਂ ਗੱਲ ਦੱਸ ਮੈਨੂੰ ਯਾਦ ਹੈ ਜਿਸ ਦਿਨ ਇਹ ਦੋ ਸੁਪਰੀਮ ਕੋਰਟ ਦਾ ਆਰਡਰ ਆਇਆ ਸੀ ਫੁਲਕਾ ਸਾਹਿਬ ਦੇ ਨਾਲ ਉਸ ਦਿਨ ਮੇਰੀ ਮੁਲਾਕਾਤ ਸੀ ਉਸ ਦਿਨ ਮੈਂ ਉਹਨਾਂ ਨੂੰ ਕਿਹਾ ਉਹ ਕਹਿੰਦੇ ਕਿ ਇਲੈਕਸ਼ਨ ਹੁਣ ਹੋਣੀ ਬਣਦੀ ਹੈ ਤੇ ਮੈਂ ਉਹਨਾਂ ਨੂੰ ਦੱਸਿਆ ਸੀ ਉਸ ਵੇਲੇ ਦੇ ਡਿਸੀਜਨ ਦਾ ਫੈਕਟਰ ਦੈਨ ਹੀ ਸੈਡ ਕਿ ਵੀ ਨਹੀਂ ਇਹ ਲੱਗੇ ਜਾਏਗਾ ਸਮਾਂ ਇਸ ਨੂੰ ਛੱਡ ਦਈਏ ਗੱਲ ਨੂੰ ਨਹੀਂ ਇਹਨੂੰ ਪੋਲੀਟੀਕਲ ਰੋਕ ਹੈ ਜਾਂ ਅਦਾਲਤੀ ਰੋਕ ਹੈ ਪੋਲੀਟੀਕਲ ਰੋਕ ਵੀ ਹੈ ਅਦਾਲਤੀ ਜਿਹੜੀ ਹੈ ਉਹ ਸ਼ਰਨ ਲਿੱਤੀ ਜਾ ਸਕਦੀ ਹੈ ਉਹ ਸਮਾਂ ਹੋ ਸਕਦਾ ਹੈ ਤੀਸਰੀ ਮੈਂ ਹੋਰ ਰੋਕ ਦੱਸਦਾ ਕੀ ਹੈਗੀ ਹੈ ਇਹ ਜਿਹੜਾ ਮੈਟਰ ਹੈਗਾ ਇਹ ਇਕੱਲਾ ਪੰਜਾਬ ਨਾਲ ਸੰਬੰਧਿਤ ਨਹੀਂ ਹੈਗਾ ਹਰਿਆਣਾ ਨਾਲ ਸੰਬੰਧਿਤ ਹੈ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਚਾ ਚੁੱਕੀ ਹੈਗੀ ਹੈ ਉਹ ਮੈਟਰ ਜਿਹੜਾ ਸਬ ਜੁਡਿਸ ਹੈਗਾ ਸੋ ਇਸ ਹਾਲਾਤ ਦੇ ਵਿੱਚ ਬੜੀਆਂ ਹਰਡਲਸ ਨੇ ਮੇਰੀ ਸਮਝ ਮੁਤਾਬਿਕ ਸਾਰੀਆਂ ਚੀਜ਼ਾਂ ਜਿਹੜੀਆਂ ਜੇਕਰ ਠੀਕ ਤਰੀਕੇ ਨਾਲ ਇਹਨਾਂ ਨੇ ਜਦੋਂ ਚਾਹਿਆ ਕਰਨੀਆਂ ਤਾਂ ਵੀ ਉਸ ਵੇਲੇ 2 ਸਾਲ ਘੱਟੋ ਘੱਟ ਪ੍ਰੋਸੈਸ ਨੂੰ ਲੱਗ ਜਾਣੇ ਨੇ ਇਲੈਕਸ਼ਨ ਹੋਣ ਨੂੰ ਮੇਰੀ ਸਮਝ ਮੁਤਾਬਿਕ ਇਹ 2021 ਜਾਂ 2023 ਚ ਹੋਏਗੀ ਠੀਕ ਹੈ ਮਾਲੀ ਸਾਹਿਬ ਜੀ ਐਸਜੀਪੀਸੀ ਦੀਆਂ ਚੋਣਾਂ ਕਰਾਉਣ ਦੇ ਵਿੱਚ ਹਰਡਲਸ ਜਿਹੜੀਆਂ ਇਹਨਾਂ ਨੇ ਦੱਸੀਆਂ ਹਰਦੀਪ ਸਿੰਘ ਨੇ ਉਹੀ ਹੈ ਜਾਂ ਤੁਹਾਨੂੰ ਕੋਈ ਹੋਰ ਲੱਗਦਾ ਨਹੀਂ ਹਰਡਲ ਜਿਹੜੀਆਂ ਦੱਸ ਰਹੇ ਨੇ ਉਹੀ ਨੇ ਜਿੰਨੇ ਕੁ ਮੇਰੀ ਸਮਝ ਦੇ ਅਨੁਸਾਰ ਆ ਮੈਂ ਇੱਕ ਗੱਲ ਹੋਰ ਕਰਨੀ ਚਾਹੁੰਦਾ ਜੋ ਹਰਦੀਪ ਸਿੰਘ ਨੇ ਕਿਹਾ ਨਾ ਐਕਟ ਦੇ ਵਿੱਚ ਊਣ ਤਾਈਆਂ ਨੇ ਜਦੋਂ ਇਹ ਐਕਟ ਬਣਿਆ ਉਦੋਂ ਵੀ ਇੱਥੇ ਰੌਲਾ ਸੀ ਜਦੋਂ ਅਕਾਲੀ ਉਦੋਂ ਜੇਲ੍ਹਾਂ ਦੇ ਵਿੱਚ ਸੀ ਰਿਹਾ ਉਹ ਬੰਦੇ ਕੀਤੇ ਗਏ ਸੀ ਜਿਨ੍ਹਾਂ ਨੇ ਐਕਟ ਨੂੰ ਪ੍ਰਵਾਨ ਕਰ ਲਿਆ ਸੀ ਉਦੋਂ ਬੰਦਿਆਂ ਨੇ ਰਜਿਸਟਰ ਕੀਤਾ ਵੀ ਐਕਟ ਦੇ ਵਿੱਚ ਜਿਹੜਾ ਸਰਕਾਰੀ ਕੰਟਰੋਲ ਆ ਇਹ ਨਹੀਂ ਹੋਣਾ ਚਾਹੀਦਾ ਇਹਦੀ ਸਾਨੂੰ ਸਮੱਸਿਆਵਾਂ ਆਉਣਗੀਆਂ ਕਿਉਂਕਿ ਗੁਰਦੁਆਰਿਆਂ ਦੀ ਬਿਹਤਰੀ ਲਈ ਲੜੇ ਅਕਾਲੀ ਲੜੀ ਸ਼੍ਰੋਮਣੀ ਕਮੇਟੀ ਇਸ ਕਰਕੇ ਇਹੀ ਚੱਲਦਾ ਆ ਰਿਹਾ ਇਹਨਾਂ ਦਾ ਹੱਕ ਇਹ ਕਰੇ ਪਰ ਦੂਜੀ ਗੱਲ ਜਿਹੜੀ ਮੈਂ ਤੁਹਾਨੂੰ ਕਹਿਣਾ ਉਸ ਤੋਂ ਬਾਅਦ ਜਦੋਂ ਇਹ ਆ ਗਿਆ ਵੀ ਕੋਈ ਵੀ ਸਿਆਸੀ ਪਾਰਟੀ ਕਿਸੇ ਧਾਰਮਿਕ ਅਦਾਰੇ ਦੀ ਚੋਣ ਨਹੀਂ ਲੜ ਸਕਦੀ ਬਾਦਲ ਦਲ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਉਦੋਂ ਕ੍ਰਾਈਸਿਸ 'ਚ ਖੜਾ ਹੋਇਆ ਜਿਹੜਾ ਅਦਾਲਤ 'ਚ ਅੱਜ ਵੀ ਕੇਸ ਚੱਲਦਾ ਬਰਾੜ ਸਾਹਿਬ ਵੀ ਉਸ ਦੇ ਵਿੱਚ ਪੇਸ਼ੀਆਂ ਭੁਗਤ ਕੇ ਆਏ ਨੇ ਵੀ ਇਹ ਚੋਣਾਂ ਲੜਨ ਵੇਲੇ ਹੋਰ ਸੰਵਿਧਾਨ ਆ ਅਕਾਲੀ ਦਲ ਬਾਦਲ ਦਾ ਸ਼੍ਰੋਮਣੀ ਕਮੇਟੀ ਦੀ ਚੋਣ ਲੜਨ ਵੇਲੇ ਹੋਰ ਸੰਵਿਧਾਨ ਆ ਇੱਕ ਪਾਰਟੀ ਦੇ ਤੌਰ 'ਤੇ ਤੁਸੀਂ ਅੱਜ ਦੇਖੋ ਜੋ ਵੀ ਬੋਲੇ ਨੇ ਸਾਰੇ ਸਭ ਤੋਂ ਪਹਿਲਾਂ ਵੱਡੇ ਬਾਦਲ ਸਾਹਿਬ ਦਾ ਧੰਨਵਾਦ ਸੁਖਬੀਰ ਸਿੰਘ ਦਾ ਧੰਨਵਾਦ ਚੋਣ ਲੜੀ ਆ ਜਿਹੜੀ ਮੈਂਬਰ ਦਾ ਧੰਨਵਾਦ ਤਾਂ ਬਾਅਦ ਦੇ ਵਿੱਚ ਹੋਇਆ ਨਾ ਜੀ ਇਸ ਕਰਕੇ ਪਾਰਟੀ ਹੈ ਜਿਹੜੀ ਇਹਦੇ ਖਾਤਰ ਇੱਕ ਸੰਕਟ ਖੜਾ ਇਹ ਪਾਰਟੀ ਦੇ ਤੌਰ 'ਤੇ ਹਿੱਸਾ ਨਹੀਂ ਲੈ ਸਕਦੀ ਬਲਵੰਤ ਸਿੰਘ ਖੇੜਾ ਨੇ ਕੇਸ ਕੀਤਾ ਚੱਲ ਰਿਹਾ ਅਦਾਲਤ 'ਚ ਹਾਇਰ ਸਟੇਜ 'ਤੇ ਪਹੁੰਚਿਆ ਹੋਇਆ ਪਰ ਮੈਂ ਇਸ ਗੱਲ ਦਾ ਹਾਮੀ ਹਾਂ ਵੀ ਡੈਮੋਕ੍ਰੇਟਿਕ ਵੇ ਨਾਲ ਚੋਣਾਂ ਹੋਣੀਆਂ ਬਹੁਤ ਜ਼ਰੂਰੀ ਨੇ
ਚੋਣ ਸੁਧਾਰ ਹੋਣੇ ਬਹੁਤ ਜ਼ਰੂਰੀ ਨੇ। ਇਹ ਚੋਣਾਂ ਜਿਵੇਂ ਦੂਜੀ ਤਰਜ ਤੇ ਲੜੀਆਂ ਜਾ ਰਹੀਆਂ ਨੇ, ਇਹਨਾਂ 'ਚ ਸੁਧਾਰ ਦੀ ਬਹੁਤ ਵੱਡੀ ਗੁੰਜਾਇਸ਼ ਆ ਰਿਹਾ। ਬਰਾੜ ਸਾਹਿਬ ਬਾਰੇ ਡਟ ਕਰਕੇ ਨਹੀਂ, ਸਵਾਲ ਜਦੋਂ ਸਿਸਟਮ ਦਾ ਚੁੱਕਦੇ ਹੈਗੇ ਆ, ਉਹ ਸਿਸਟਮ ਦੇ ਵਿਚਾਲੇ ਜੇ ਸਵਾਲ ਇਹ ਆਉਂਦਾ ਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਮਤਾ ਪਾਇਆ ਜਾਂਦਾ ਹੈਗਾ, ਹਰਦੀਪ ਸਿੰਘ ਜੀ ਕਹਿੰਦੇ ਬਹੁਤ ਹਰਡਲਸ ਹੈਗੀਆਂ, ਇਹ ਤਕਨੀਕੀ ਚੀਜ਼ਾਂ ਕੀ ਪੰਜਾਬ ਵਿਧਾਨ ਸਭਾ ਦੇ ਵਿੱਚ ਜਿਹੜੇ ਉੱਥੇ ਨੁਮਾਇੰਦੇ ਬੈਠੇ ਹੈਗੇ ਉਹਨਾਂ ਨੂੰ ਨਹੀਂ ਪਤਾ ਸੀ, ਜਾਂ ਉਹ ਸਿਰਫ ਖਾਨਾ ਪੂਰਤੀ ਕਰਦੇ ਪਏ ਇੱਕ ਮਤਾ ਪਾ ਕੇ? ਦੇਖੋ ਗੱਲ ਇਹ ਹੈ ਕਿ ਪੀ ਜੀ, ਵੀ ਸਾਡੇ ਨਾ ਬਹੁਤ ਸਿਆਸਤ ਦੇ ਵਿੱਚ ਅਪਮੈਨਸ਼ਿਪ ਦੀ ਗੱਲ ਚੱਲ ਰਹੀ ਹੈ। ਜਿਹੜਾ ਐਸ ਜੀ ਪੀ ਸੀ ਦਾ ਕੰਮ ਉਹ ਐਸ ਜੀ ਪੀ ਸੀ ਕਰੇ, ਜਿਹੜਾ ਵਿਧਾਨ ਸਭਾ ਦਾ ਕੰਮ ਉਹ ਵਿਧਾਨ ਸਭਾ ਕਰੇ। ਜੋ ਉਹ ਉਹਨੂੰ ਜਦ ਵਿਧਾਨ ਸਭਾ ਐਸ ਜੀ ਪੀ ਸੀ ਲੱਗਦੀ ਹੈ, ਬਿਲਕੁਲ ਮੈਂ ਕਹਾਂਗਾ ਐਸ ਜੀ ਪੀ ਸੀ ਕਿਸੇ ਚੀਜ਼ ਦਾ ਨਾਮਕਰਨ ਕੀ ਕਰਦੀ ਹੈ ਕੀ ਨਹੀਂ ਕਰਦੀ, ਐਸ ਜੀ ਪੀ ਸੀ ਦਾ ਕੰਮ ਹੈ, ਐਸ ਜੀ ਪੀ ਸੀ ਚੁਣੀ ਹੋਈ ਸੰਸਥਾ, ਉਹਦੇ 'ਤੇ ਚੰਗੀ ਹੈ ਮਾੜੀ ਹੈ ਕਾਨੂੰਨ ਚੰਗਾ ਜਿਹੜਾ ਮਰਜ਼ੀ ਹੋ, ਮੈਂ ਦੇਖੋ ਮੈਂ ਜਿਹੜਾ ਉਹਨਾਂ ਤੋਂ ਉਹ ਤਾਂ ਤੁਹਾਡਾ ਕੰਮ ਸੀ ਨਾ ਬੁਲਾਉਣਾ, ਜਿਹੜਾ ਵੀ ਮੈਂ ਇਹ ਕਹਿਣਾ ਐਸ ਜੀ ਪੀ ਸੀ ਗੁਰਦੁਆਰਿਆਂ ਦੇ ਪ੍ਰਬੰਧ ਵਾਸਤੇ ਹੈ, ਐਸ ਜੀ ਪੀ ਸੀ ਦਾ ਆਪਣਾ ਇੰਡੀਪੈਂਡੈਂਟ ਕੰਮ ਹੈ, ਅਸੈਂਬਲੀ ਦਾ ਉਹਦੇ ਨਾਲ ਕੋਈ ਨਹੀਂ, ਉਹ ਸੁਜੈਸ਼ਨ ਦੇ ਸਕਦੀ ਆ, ਕੋਈ MLA ਵੀ ਦੇ ਸਕਦਾ, ਕੋਈ ਵੀ ਦੇ ਸਕਦਾ ਇੱਕ ਤਾਂ, ਕਿਉਂਕਿ ਐਸ ਜੀ ਪੀ ਸੀ ਇੱਦਾਂ ਕੰਟਰੋਲ ਨਹੀਂ ਕਰੀ ਜਾ ਸਕਦੀ ਵੀ ਤੁਸੀਂ ਫਲਾਣਾ ਮਤਾ ਪਾਸ ਕਰੋ, ਅਸੀਂ ਪਾਸ ਕਰਤਾ ਤੁਸੀਂ ਆਹ ਕਰੋ, ਇਹ ਗਲਤ ਹੁੰਦਾ। ਦੂਜੀ ਗੱਲ ਜਿਹੜੀ ਕਹੀ ਹੈ ਕਿ ਕੋਈ ਵੀ ਹਿੰਦੁਸਤਾਨ ਦੀ ਬਾਡੀ ਹੋਵੇ, ਮੈਂ ਚਰਨਜੀਤ ਸਿੰਘ ਬਰਾੜ ਨਾਲ ਇਸ ਗੱਲ 'ਤੇ ਐਗਰੀ ਕਰਦਾ, ਜਿੱਦੇ ਉਹਦੀ ਪਹਿਲੀ ਮੀਟਿੰਗ ਹੁੰਦੀ ਹੈ ਸਹੁੰ ਚੁੱਕਣ ਤੋਂ ਬਾਅਦ, ਉਹਦੇ ਤੋਂ ਉਹਦੀ ਟੈਨਿਊਰ ਸ਼ੁਰੂ ਹੁੰਦੀ ਹੈ। ਜੇ ਪਹਿਲਾਂ ਟੈਨਿਊਰ 'ਤੇ ਰੋਕ ਲਾਤਾ, ਉਹਦੇ ਦੋ ਤਰੀਕੇ ਹੁੰਦੇ ਨੇ, ਵੀ ਜੇ ਸੁਪਰੀਮ ਕੋਰਟ ਨੇ ਇਹ ਫੈਸਲਾ ਕਰਨਾ ਕਿ ਅਸੀਂ ਉਹ ਪਹਿਲੇ ਜਿਹੜਾ ਰੋਕ ਲਾਈ ਹੋਈ ਸੀ ਉਸ ਪੀਣ, ਕਿਉਂਕਿ ਸਹੁੰ ਚੁੱਕਣੀ ਸੀ ਉਹਨੂੰ ਮੰਨਣਾ ਜਾਂ ਨਹੀਂ ਮੰਨਣਾ, ਪਰ ਜੇ ਉਹ ਆਮ ਸਧਾਰਨ ਤੌਰ 'ਤੇ ਦੇਖਾਂਗੇ ਤਾਂ ਜਿੱਦੇ ਉਹਨਾਂ ਦੀ ਪਹਿਲੀ ਮੀਟਿੰਗ ਹੋਈ ਐਸ ਜੀ ਪੀ ਸੀ ਦੀ। ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਇਹਨਾਂ ਇਲਜ਼ਾਮਾਂ ਤੋਂ ਬਰੀ ਕਰਦੇ ਹੋ ਕਿ ਮੈਂ ਬਰੀ ਕਰ ਸਕਦਾ? ਮੈਂ ਕੌਣ ਆ ਬਰੀ ਕਰਨ ਵਾਲਾ ਜਾਂ ਇਲਜ਼ਾਮ ਲਾਉਣ ਵਾਲਾ? ਮੈਂ ਤਾਂ ਇਹ ਕਹਿਣਾ ਕਿ ਜੋ ਹਿੰਦੁਸਤਾਨ ਦਾ ਚਾਹੇ ਪੰਚਾਇਤ ਦੀ ਚੋਣ ਹੈ, ਜਿਵੇਂ ਪੰਚਾਇਤ ਦੇ ਵਿੱਚ ਆ ਕਿ 10% ਮੈਂਬਰ ਜਿਹੜੇ ਨੇ 20% ਉਹ ਐਸ ਜੀ ਪੀ ਸੀ 'ਚ ਵੀ ਇਹ ਹੈ, ਮੈਂਬਰ ਮੰਗ ਸਕਦੇ ਨੇ 10% ਵੀ ਇਜਲਾਸ ਬੁਲਾਓ, ਫਿਰ ਮੰਗ ਲੈਂਦੇ। ਜਿਹੜੇ ਮਨੋਰਟੀ 'ਚ ਨੇ 15 ਮੈਂਬਰ ਇਕੱਠੇ ਹੋ ਕੇ ਮੰਗ ਸਕਦੇ ਸੀ। ਸੋ ਐਂ ਨਹੀਂ ਹੈ, ਇਹਦੇ ਵਿੱਚ ਬਹੁਤ ਸਾਰੇ ਨੁਕਸ ਹੋਣਗੇ, ਪਰ ਪਹਿਲੀ ਵਾਰੀ ਹੋਇਆ ਕਿ ਚਲੋ ਕੋਈ ਇੱਕ ਸੰਸਥਾ ਬਣਨ ਦਾ ਰਾਹ ਤਾਂ ਖੁੱਲ੍ਹਿਆ ਲੜਾਈ ਤੋਂ ਐਡੀ ਤੋਂ ਬਾਅਦ, ਉਹ ਬੜਾ ਡਿਫੈਕਟ ਹੈ, ਉਹਨੂੰ ਦੂਰ ਕਰਾਓ, ਉਦੋਂ ਵੀ ਦੂਰ ਕਰਾਉਂਦੀ ਜਿਵੇਂ ਮਾਦੀ ਸਾਹਿਬ ਨੇ ਕਿਹਾ ਕੋਸ਼ਿਸ਼ ਹੋਈ। ਸੋ ਸਵਾਲ ਇਹ ਹੈ, ਸਾਨੂੰ ਇਸ ਨੂੰ ਅਗੇਨ ਇਹ ਪੋਲੀਟੀਕਲ ਕੁਐਸਚਨ ਬਣ ਜਾਂਦਾ ਹੈ ਵੀ ਜੀ ਕੌਣ ਇਹਦੀ ਚੋਣ ਹੋਣ ਨਹੀਂ ਦਿੰਦਾ, ਕੌਣ ਹੋਣ? ਇਹ ਚੋਣ ਨਾ ਐਸ ਜੀ ਪੀ ਸੀ ਨੇ ਕਰਨੀ ਹੈ, ਨਾ ਕਿਸੇ ਪੋਲੀਟੀਕਲ ਪਾਰਟੀ ਨੇ ਕਰਨੀ ਹੈ, ਇਹ ਸਰਕਾਰੀ ਸਿਸਟਮ ਨੇ ਕਰਨੀ ਹੈ, ਸਰਕਾਰੀ ਸਿਸਟਮ ਦੀ ਡਿਊਟੀ ਹੈ ਚੋਣ ਕਰਵਾਉਣੀ। ਜੇ ਉਹ ਨਹੀਂ ਕਰਵਾ ਰਹੇ ਤਾਂ ਸਾਰਿਆਂ ਦੇ ਕਸੂਰ ਹੈ। ਪਹਿਲਾਂ ਤਾਂ KBG ਮੈਂ ਇੱਕ ਬੇਨਤੀ ਕਰਦੇ ਹਾਂ ਕਿ ਕੋਈ ਸ਼੍ਰੋਮਣੀ ਅਕਾਲੀ ਦਲ ਇਲੈਕਸ਼ਨ ਲੜਨ ਤੋਂ ਕੋਈ ਡਰਦਾ ਨਹੀਂ ਅਤੇ ਨਾ ਕੋਈ ਇਸ ਗੱਲ ਦੇ ਵਿੱਚ ਅਸੀਂ ਕੋਈ ਭੱਜਦੇ ਹਾਂ, ਇੱਕ ਗੱਲ। ਪਰ ਜਿਹੜੇ ਵੀ ਮੰਨ ਲਓ 185 ਮੈਂਬਰ ਚੁਣੇ ਗਏ ਸੀਗੇ, ਉਹਨਾਂ ਦੇ ਵਿੱਚੋਂ ਚਲੋ ਕੁਛ ਗੁਰੂ ਨੂੰ ਪਿਆਰੇ ਹੋ ਗਏ, 5 ਸਾਲ ਰੋਕ ਲੱਗੀ ਰਹੀ, ਜਿਹੜੇ ਮੌਜੂਦਾ ਮੈਂਬਰ ਹੈ ਉਹਨਾਂ ਨੂੰ ਤਾਂ ਆਪਦਾ ਹੱਕ ਹੈ ਕਿ ਨਹੀਂ ਪੂਰੀ ਟਨਿਓਰ ਕਰਨ ਦਾ? ਇੱਕ ਤਾਂ ਸਵਾਲ ਇਹ ਹੈ। ਜਿਹੜੇ ਵਿਰੋਧ ਦੇ ਵਿੱਚ ਅੱਜ ਮੰਗ ਕਰਦੇ ਆ, ਭਾਵੇਂ ਉਹ ABCD, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਉਹਨਾਂ ਸਾਰਿਆਂ ਨੇ ਪਿਛਲੀ ਇਲੈਕਸ਼ਨ ਲੜੀ ਸੀ, ਉਦੋਂ ਜੇ ਲੋਕਾਂ ਨੇ ਫਤਵਾ ਦੇਣਾ ਹੁੰਦਾ ਉਦੋਂ ਦੇ ਦਿੰਦੇ, ਗਾਂਹ ਜਦੋਂ ਚੋਣ ਹੋਊਗੀ ਉਦੋਂ ਵੀ ਉਹ ਲੜਨਗੇ, ਚਲੋ ਜੋ ਹੋਊਗਾ ਵੇਖ ਲਾਂਗੇ। ਇੱਕ ਮੈਂ ਬੇਨਤੀ ਕਰਦੇ ਹਾਂ, ਮਾਲੀ ਸਾਹਿਬ ਨੇ ਇੱਕ ਗੱਲ ਬੜੀਆਂ 2-3 ਗੱਲਾਂ ਮੈਨੂੰ ਠੀਕ ਨਹੀਂ ਲੱਗੀਆਂ, ਕਿਉਂਕਿ ਜਿਹੜੀ SGPC ਬਣਾਉਣ ਵੇਲੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਉਸ ਵੇਲੇ ਦੀ ਲੀਡਰਸ਼ਿਪ ਨੇ ਲੜਾਈ ਲੜੀ, ਔਰ ਕੁਛ ਦਿਨਾਂ ਦਾ ਹੀ ਫਰਕ ਸੀ ਜਦੋਂ ਉਹਨਾਂ ਨੂੰ ਲੱਗਿਆ ਕਿ ਨਾਲ ਹੁਣ ਸ਼੍ਰੋਮਣੀ ਕਮੇਟੀ ਤਾਂ ਬਣਾ ਲਈ ਹੈ, ਸਾਨੂੰ ਸਿਆਸੀ ਪਾਰਟੀ ਵੀ ਜਿਹੜੀ ਆ ਉਹ ਬਣਾਉਣੀ ਪਊਗੀ। ਔਰ ਇਹ ਵਰਤਾਰਾ ਐਸਾ ਸਮਾਂ ਵੀ ਰਿਹਾ ਵੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬੜੀ ਦੇਰ ਇਕੱਠੇ ਵੀ ਚੱਲੇ, ਟੌੜਾ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਭ ਤੋਂ ਲੰਮਾ ਸਮਾਂ ਪ੍ਰਧਾਨ ਰਹੇ, ਔਰ ਨਾਲ ਉਹ ਰਾਜਿਆ ਸਭਾ ਦੇ ਮੈਂਬਰ ਵੀ ਸਿਆਸੀ ਤੌਰ 'ਤੇ ਰਹਿੰਦੇ ਰਹੇ ਆ, ਇਹ ਸਾਰਾ ਕੁਛ ਵਾਪਰਦਾ ਰਿਹਾ। ਅਤੇ ਸ਼ਾਇਦ ਮੈਂ ਗਲਤ ਨਾ ਹੋਵਾਂ, ਮਾਲੀ ਸਾਹਿਬ ਨੂੰ ਸ਼ਾਇਦ ਜ਼ਿਆਦਾ ਜਾਣਕਾਰੀ ਹੋਵੇ, ਇੱਕ ਵਾਰੀ ਐਸਾ ਹਾਲਾਤ ਵੀ ਸੀ ਸ਼ਾਇਦ ਜਥੇਦਾਰ ਸਾਹਿਬ ਸ੍ਰੀ ਅਕਾਲ ਤਖ਼ਤ ਅਤੇ ਉਹ ਵੀ SGPC ਦੇ ਪ੍ਰਧਾਨ ਵੀ ਜਿਹੜੇ ਸੀਗੇ ਉਹ ਵੀ ਇਕੱਠੇ ਸੀਗੇ। ਇਸ ਕਰਕੇ ਜਦੋਂ ਚਲੋ ਦੇਸ਼ ਦਾ ਕਾਨੂੰਨ ਬਦਲਿਆ ਕਿ ਅਸੀਂ ਜਿਹੜੀ ਸਿਆਸੀ ਪਾਰਟੀ ਉਹ ਧਾਰਮਿਕ ਚੋਣਾਂ ਨਹੀਂ ਲੜ ਸਕਦੀ, ਤਾਂ ਉਦੋਂ ਸਾਰਿਆਂ ਨੇ ਹੀ ਆਪਣਾ ਇੱਕ ਮੈਂ ਪੰਜਾਬੀ 'ਚ ਉਹਦਾ ਨਾਂ ਲਵਾਂ ਕਿ ਪੈਂਤੜਾ ਬਦਲ ਕੇ ਹਰੇਕ ਪਾਰਟੀ ਨੇ ਇਲੈਕਸ਼ਨ ਫਿਰ ਵੀ ਧਾਰਮਿਕ ਲੜੇ, ਸਾਡੀ ਵੀ ਲੜਦੀ ਹੈ। ਮੈਂ ਤੁਹਾਨੂੰ ਇੱਕ ਯਾਦ ਕਰਾ ਦਿਆਂ, ਕਾਹਲੀ ਨਾ ਕਰੋ, ਮੇਰੀ ਗੱਲ ਪੂਰੀ ਹੋ ਲੈਣ ਦਿਓ, ਕਿਉਂਕਿ ਗੱਲਾਂ ਬਹੁਤ ਜਵਾਬ ਦੇਣ ਵਾਲੇ ਆ, 3 ਜਣਿਆਂ ਦੀਆਂ ਗੱਲਾਂ ਦਾ ਮੈਨੂੰ ਇਕੱਲੇ ਨੂੰ ਜਵਾਬ ਦੇਣਾ ਪੈਣਾ ਤਾਂ ਸਾਰੀਆਂ ਕਲੀਅਰ ਕਰਨੀਆਂ ਪੈਣੀਆਂ। ਦਿੱਲੀ ਦੇ ਵਿੱਚ ਪਿਛਲੀਆਂ ਜਦੋਂ ਚੋਣਾਂ ਹੋਈਆਂ ਤਾਂ ਆਮ ਆਦਮੀ ਪਾਰਟੀ ਨੇ ਪੰਥਕ ਦਲ ਬਣਾ ਕੇ ਅਵਤਾਰ ਸਿੰਘ ਕਾਲਕਾ ਉਹਦੇ ਕਨਵੀਨਰ ਬਣਾਏ ਅਤੇ ਕਰਤਾਰ ਸਿੰਘ ਕੋਛੜ ਜਿਹੜੇ ਪ੍ਰਧਾਨ ਬਣਾਏ ਅਤੇ 46 ਦੀਆਂ 46 ਸੀਟਾਂ ਦੇ ਉੱਤੇ ਬੰਦੇ ਖੜ੍ਹੇ ਕੀਤੇ। ਔਰ ਇਹਨਾਂ ਦੇ ਮੌਜੂਦਾ MLA ਉਸ ਵੇਲੇ ਦੇ ਜਿਹੜੇ ਸੀਗੇ ਦੋਨੋਂ ਜਰਨੈਲ ਸਿੰਘ ਜੂਨੀਅਰ ਅਤੇ ਸੀਨੀਅਰ ਅਤੇ ਪਲੱਸ ਬਾਕੀ ਦੇ ਸਾਰੇ MLA ਹਰੇਕ ਸਟੇਜ 'ਤੇ ਜਾ ਕੇ ਹਰੇਕ ਵਾਰਡ ਦੇ ਵਿੱਚ ਜਾ ਕੇ ਉਹਨਾਂ ਨੇ ਪ੍ਰਚਾਰ ਕੀਤਾ। ਇਹ ਵੱਖਰੀ ਗੱਲ ਹੈ, ਉੱਥੋਂ ਦੀ ਸੰਗਤ ਨੇ ਸਾਰਿਆਂ
इस करके जे धार्मिक चोणां जिहड़े हर पार्टी दे विच सिख बैठे उह आपदी तरीके नाल कोशिश करदे आ। इस करके श्रोमणी अकाली दल ने तां SGPC बनाई ते इह लड़नी लड़नी है। मैनूं इक माली साहब की होर गल ते बड़ा सख्त इतराज़ है क्योंकि आपोजिशन यह गल्लां फैलाउंदी आ हमेशा, उहदा हिस्सा यह भी बन गए आ कि श्रोमणी अकाली दल बादल। पहली गल मैं स्पष्ट कर दिया, श्रोमणी अकाली दल बादल कोई पार्टी है नहीं, ना ही है नहीं, यह विरोधियों का पेंट किया होया साडी पार्टी का। पहला मेरी गल का जवाब, लोगों तक गल सही पहुंच जाया करो, KBG विच ना टोकया करो। श्रोमणी अकाली दल एको एक पार्टी है जिहदे पार्टी के प्रधान सरदार सुखबीर सिंह बादल है। जे किसी ने होर अकाली दल बनाउणा उहनू टकसाली मान फलाना कोई भी ना लाउणा पैंदा। श्रोमणी अकाली दल नू कोई ना नाल जोड़न की कोशिश ना करिया करे, गलत बयानी ना करिया करे। एक दूजी मैं बेनती करदा, जदों ये साडे देश दे इलैक्शन कमिशन ने करता कि कोई सियासी पार्टी इलैक्शन जिहड़ा सीधे तौर पर नहीं लड़ सकती, उवें जिवें साह हरदीप सिंह जी ने क्लीयर किया कि असीं आपदे चोण निशान तकड़ी ते नहीं लड़दे, वक्खरे सिंबल ते लड़दे हैं। तो उस वेले भी संविधान एक सी ते अज भी संविधान एक है। उस तो बाद जिहड़ा है साहब प्रांत दा तुहानूं अज क्यों लगदा पिया कि मैं गल तुहाडी गल दर्शकां तक जान नहीं दे रहा, क्यों लगदा पिया? इस डिबेट दा टाइम कढ के देख लियो ब्राट साहब, मैं तीन सैगमेंट दे विच तुहानूं नोट कर रहा, तुसीं वार वार निजी अटैक करदे पिए हो मेरे ते। ब्राट साहब मैं तुहानूं इह दर्शक फैसला करनगे जिहड़े सवाल मैं करदा पिया। उच्ची बोलण नाल कोई बड़ा फर्क नहीं पैंदा। नहीं नहीं ब्राट साहब मसला नहीं गा, तुसीं वार वार इह गल मैनूं टारगेट करके कह रहे हो। मेरी तुहानूं बेनती है, बोलो, मेरी तुहानूं बेनती है कि जदों गल हो रही होवे उहदे विचाले ब्राट साहब ਜਿੰਨਾ ਮੌਕਾ ਤੁਹਾਨੂੰ ਮਿਲ ਰਿਹਾ ਕਿਸੇ ਨੂੰ ਨਹੀਂ ਮਿਲ ਰਿਹਾ। ਜਿੰਨੀ ਮੈਂ ਫੇਰ ਬੋਲ ਗਿਆ ਫੇਰ ਨਹੀਂ ਪੂਰੀ ਹੋਣੀ। ਤੁਸੀਂ ਪਹਿਲਾਂ ਤੁਸੀਂ ਡਿਬੇਟ ਦੇ ਸ਼ੁਰੂ ਵਿੱਚ ਵੀ ਗੱਲਾਂ ਕੀਆਂ ਜਾਵੜਿਆਂ ਦਿਓ, ਤੁਸੀਂ ਲਾਈਨ ਲੋਕਾਂ ਤੱਕ ਜਾਵੜਿਆਂ ਦਿਓ। ਮੇਰੀ ਤੁਹਾਨੂੰ ਨਿੱਜੀ ਤੌਰ ਤੇ ਬੇਨਤੀ ਹੈ ਕਿ ਜਦੋਂ ਕੋਈ ਵੀ ਬੁਲਾਰਾ ਬੋਲਦਾ ਹੋਵੇ ਮੈਂ ਨਹੀਂ ਭਾਵੇਂ ਕਿਸੇ ਨੂੰ ਬ੍ਰਾਟ ਸਾਹਿਬ ਪੂਰੀ ਕਰ ਨਹੀਂ ਬ੍ਰਾਟ ਸਾਹਿਬ ਤੁਸੀਂ ਗੱਲ ਹੀ ਨਹੀਂ ਬ੍ਰਾਟ ਸਾਹਿਬ ਤੁਸੀਂ ਕਹਿੰਦੇ ਆ ਅਕਾਲੀ ਦਲ ਨੂੰ ਕਿਉਂ ਬੁਲਾਇਆ, ਅਕਾਲੀ ਦਲ ਦਾ ਲੱਡੂ ਖਵਾਵੇ ਅਸੀਂ ਅਕਾਲੀ ਦਲ ਨੂੰ ਬੁਲਾਈਏ ਨਾ, ਆ ਤਸਵੀਰ ਦੇਖੋ ਤੁਸੀਂ, ਮੇਰਾ ਇਹ ਤਸਵੀਰ ਦੇਖੋ ਤੁਸੀਂ, ਤੁਸੀਂ ਜਾਣ ਬੁੱਝ ਕੇ ਗਲਤ ਬਿਆਨੀ ਕਰ ਰਹੇ ਹੋ। ਮੈਂ ਕਿਹਾ ਸੀ SGPC ਦਾ ਨੁਮਾਇੰਦਾ ਹੋਣਾ ਚਾਹੀਦਾ, ਨਹੀਂ ਮੈਂ ਪਹਿਲਾਂ ਕਹਿ ਚੁੱਕਿਆ ਕਿ SGPC ਦਾ ਨੁਮਾਇੰਦਾ ਕੋਈ ਨਹੀਂ, ਮੈਂ ਕਿਹਾ SGPC ਦਾ ਨੁਮਾਇੰਦਾ ਤੁਸੀਂ ਵਾਰ ਵਾਰ ਟਾਰਗੇਟ ਕਰ ਰਹੇ ਹੋ, ਜਾਣ ਬੁੱਝ ਕੇ ਜ਼ਿੱਦ ਕਰ ਗਏ ਹੋ। असल गल जान नहीं दिंदे लोक, नहीं नहीं जरूर टोकूंगा भी जरूर, डिबेट का मतलब होता टोकना, जे टोकांगे नहीं तो डिबेट होवेगी नहीं, असीं भाषण सुननी नहीं बैठे। ब्रेक तो वापस आ रहे हैं। सवाल असीं ये पूछ रहे हैं, 99 साल पुरानी श्रोमणी गुरुद्वारा प्रबंधक कमेटी ਦਾ ਭਵਿੱਖ ਲਈ ਕਿਹੜਾ ਰੋਡ ਮੈਪ ਹੈਗਾ? ਡਾਕਟਰ ਗਰਗ, ਬਹੁਤ ਸੰਖੇਪ ਦੇ ਵਿੱਚ ਮੈਨੂੰ ਜਵਾਬ ਚਾਹੀਦਾ ਹੈਗਾ। 100 ਸਾਲ ਪੂਰੇ ਹੋਣ ਜਾ ਰਹੇ ਹੈ ਕਿ ਸ਼੍ਰੋਮਣੀ ਕਮੇਟੀ ਦਾ ਮਾਣ ਮਤਾ ਇਤਿਹਾਸ ਰਿਹਾ, ਇਸ ਨੂੰ ਕੋਈ ਨਕਾਰ ਨਹੀਂ ਸਕਦਾ। ਕੋਈ ਮੋਰਚਿਆਂ ਦੀ ਗੱਲ ਹੋਵੇ, ਕੋਈ ਹੋਰ ਜਿਹੜੀ ਲਹਿਰ ਦੀ ਗੱਲ ਹੋਵੇ, ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾ ਸਕਦੀਆਂ ਸ਼੍ਰੋਮਣੀ ਕਮੇਟੀ ਦੇ ਇਤਿਹਾਸ ਬਾਰੇ। ਪਰ ਅੱਜ ਜਿਸ ਸਥਿਤੀ ਦੇ ਵਿੱਚ ਸ਼੍ਰੋਮਣੀ ਕਮੇਟੀ ਖੜੀ ਆ, ਉਸ ਦੇ ਉੱਕੇ ਸਿਆਸੀ ਚੁਣੌਤੀਆਂ ਬਹੁਤ ਵੱਡੀਆਂ ਹੈਗੀਆਂ। ਸਿਆਸੀ ਚੁਣੌਤੀਆਂ ਦੇ ਵਿੱਚ ਮੈਂ ਪਹਿਲਾਂ ਜ਼ਿਕਰ ਕੀਤਾ ਸੀ ਸ਼ਿਲੌਂਗ, ਸਿੱਕਮ, ਗੁਜਰਾਤ, ਅਯੋਧਿਆ ਦਾ ਫੈਸਲਾ, ਉਸ ਦੇ ਲਈ ਸ਼੍ਰੋਮਣੀ ਕਮੇਟੀ ਦੇ ਕੋਲ ਕੋਈ ਰਾਹ ਹੈ ਜਾਂ ਨਹੀਂ? ਦੇਖੋ, ਮੈਂ ਇਹਦੇ 'ਚ ਸਿਰਫ ਦੋ ਗੱਲਾਂ ਕਹਾਂਗਾ। ਇੱਕ, ਸਿੱਖਾਂ ਦੇ ਸਿਆਸੀ ਨੁਮਾਇੰਦੇ ਦੇ ਤੌਰ 'ਤੇ ਵੱਖਰੀ ਗੱਲ ਹੈ। SGPC ਸਿੱਖਾਂ ਦੀ ਇੱਕ ਸੰਸਥਾ ਹੈ, ਉਹਦੇ 'ਚ ਕਿਹੜਾ ਧੜਾ ਭਾਰੂ ਹੈ ਕਿਹੜਾ ਨਹੀਂ ਭਾਰੂ ਵਿੱਚ ਮੈਂ ਨਹੀਂ ਜਾ ਰਿਹਾ। SGPC ਸਾਰੇ ਸਿੱਖਾਂ ਦੀ ਨੁਮਾਇੰਦਾ ਆਪਦੇ ਵੱਲੋਂ ਸਾਰੇ ਗੁਰਦੁਆਰਿਆਂ ਦਾ ਪ੍ਰਬੰਧ ਕਰਨਾ। ਜੇ ਸਿੱਖਾਂ ਨੂੰ ਉੱਥੇ ਕੋਈ ਪ੍ਰੋਬਲਮ ਆਉਂਦੀ ਹੈ, ਗੁਰਦੁਆਰਾ ਦੀ ਮੈਨੇਜਮੈਂਟ 'ਚ ਪ੍ਰੋਬਲਮ ਆਉਂਦੀ ਹੈ, ਤਾਂ SGPC ਨੇ ਉਸ 'ਤੇ ਬੋਲਣਾ। ਦੂਜਾ, SGPC ਨੇ ਆਪਦੇ ਫਲਸਫੇ ਦਾ, ਸਿੱਖ ਫਲਸਫੇ ਦਾ ਜਿਹੜਾ ਪ੍ਰਚਾਰ ਕਰਨਾ, ਸਿੱਖ ਰਹਿਤ ਮਰਿਆਦਾ ਦਾ ਪ੍ਰਚਾਰ ਕਰਨਾ, ਕੌਣ ਚੋਣਾਂ ਜਿੱਤਦਾ ਹੈ, ਕੌਣ ਅਸੈਂਬਲੀ 'ਚ ਆਉਂਦਾ ਹੈ, ਕੌਣ ਨਹੀਂ ਆਉਂਦਾ, ਕੌਣ ਉਹਨਾਂ ਦੀ ਬੈਕਗਰਾਊਂਡ 'ਚ ਹੈ, ਇਸ ਨੂੰ ਬਹੁਤ ਜ਼ਿਆਦਾ ਹੋਣੀ ਹੈ। ਕਿਉਂਕਿ ਇਹ ਇਤਿਹਾਸ ਹੈ ਕਿ ਜੇ ਮੱਸਾ ਰੰਗੜ ਅਕਾਲ ਤਖ਼ਤ 'ਤੇ ਬੈਠਦਾ ਨਾ, ਤਾਂ ਫਿਰ ਉਹਦਾ ਸਿਰ ਵੀ ਵੱਢਿਆ ਜਾਂਦਾ। ਸੋ ਇਹ ਉਹ ਤਾਕਤ ਦਾ ਸਵਾਲ ਨਹੀਂ ਹੈ। ਸਿੱਖ ਫਲਸਫਾ ਇਹ ਹੈ, ਤਾਕਤ ਨੂੰ ਚੈਲੰਜ ਕਰਦਾ, ਜ਼ੁਲਮ ਨੂੰ ਚੈਲੰਜ ਕਰਦਾ। ਸ਼੍ਰੋਮਣੀ ਕਮੇਟੀ ਜ਼ੁਲਮ ਨੂੰ ਚੈਲੰਜ ਕਰ ਰਿਹਾ ਹੁਣ ਕਿ ਨਹੀਂ? ਨਹੀਂ, ਜ਼ੁਲਮ ਚੈਲੰਜ ਕਰਨਾ ਇਹ ਡਿਊਟੀ ਹੈ, ਇਹ ਬਣੀ ਇਸੇ ਗੱਲ 'ਚੋਂ ਆ। ਸ਼੍ਰੋਮਣੀ ਕਮੇਟੀ 1920 'ਚ ਇਹਨਾਂ ਨੇ ਪਹਿਲੀ ਵਾਰੀ ਸ਼ੁਰੂ ਕਰਿਆ, ਐਕਟ ਤਾਂ 1925 'ਚ ਬਣਿਆ, 1922 'ਚ ਵੀ ਐਕਟ ਬਣਿਆ ਗੁਰਦੁਆਰਾ ਐਕਟ, ਉਹ ਜੀ ਗਾਹਾਂ ਸੋਧ ਉਹਨਾਂ ਨੇ ਕਿਹਾ, ਇਹਨੂੰ ਰਿਪੀਟ ਕਰਤਾ 1925 'ਚ। ਸ਼੍ਰੋਮਣੀ ਕਮੇਟੀ ਬਣੀ ਇਸ ਵਾਸਤੇ ਸੀ ਵੀ ਅਸੀਂ ਸਿੱਖਾਂ ਦੇ ਧਾਰਮਿਕ ਮਸਲੇ, ਸਿੱਖਾਂ ਦੇ ਗੁਰਦੁਆਰਿਆਂ ਦਾ ਪ੍ਰਬੰਧ, ਅਤੇ ਜੋ ਧਾਰਮਿਕ ਅਸਲਾਂ 'ਚ ਕੋਈ ਗੱਲ ਆ ਜਾਵੇ, ਸਿੱਖ ਜੁਡੀਸ਼ਲ ਕਮਿਸ਼ਨ ਉਸ ਐਕਟ 'ਚ ਬਣਿਆ ਹੋਇਆ,
ਸੋ ਜਿਹੜਾ ਇਹ ਬਣੀ ਇਸੇ ਗੱਲ ਵਾਸਤੇ ਹੈ ਕਿ ਆਪਾਂ ਇਹਨਾਂ ਮਸਲਿਆਂ ਨੂੰ ਹੱਲ ਕਰਨਾ ਉਸ ਮਸਲਿਆਂ ਨੂੰ ਹੱਲ ਕਰਨ ਦੇ ਲਈ ਸ਼੍ਰੋਮਣੀ ਕਮੇਟੀ ਜਿਹੜੇ ਸਿਆਸੀ ਦਖਲਦਾਜ਼ੀ ਹੋ ਰਹੀ ਹੈ ਸ਼੍ਰੋਮਣੀ ਕਮੇਟੀ ਦੇ ਕੰਮਾਂ ਵਿੱਚ ਜਾਂ ਕੌਮ ਦੇ ਕੰਮਾਂ ਦੇ ਵਿੱਚ ਉਸ ਵਿੱਚ ਸ਼੍ਰੋਮਣੀ ਕਮੇਟੀ ਕੁਝ ਅੱਗੇ ਕਰ ਸਕਦੀ ਹੈ ਕਿ ਨਹੀਂ ਮੈਂ ਕਹਿਣਾ ਬਹੁਤ ਕੁਝ ਕਰ ਸਕਦੀ ਹੈ ਉਹ ਜਿਹੜੀ ਥਿਨ ਲਾਈਨ ਹੈ ਪੋਲੀਟੀਕਲ ਪਾਰਟੀ ਅਤੇ ਰਿਲੀਜੀਅਸ ਬੋਡੀ ਜਿਹਨੇ ਰਿਲੀਜਨ ਦੇ ਉਸ ਨਾਲ ਉਹਨੂੰ ਮਿਟਾਇਆ ਜਾ ਰਿਹਾ ਉਹ ਕੱਲੀ ਅਕਾਲੀ ਦਲ ਅਤੇ ਐਸ ਜੀ ਪੀ ਸੀ ਨੂੰ ਮਿਟਾ ਰਹੀ ਉਹ ਬਾਕੀ ਉੱਤੇ ਵੀ ਆਪਾਂ ਦੇਖਦੇ ਹਾਂ ਜਦ ਅਸੀਂ ਇਹਨੂੰ ਮਿਟਾਉਣਾ ਸ਼ੁਰੂ ਕਰ ਦਾਂਗੇ ਤਾਂ ਇਹ ਸਿੱਖਾਂ ਵਾਸਤੇ ਵੀ ਮਾੜੀ ਗੱਲ ਰਹੇਗੀ ਦੇਸ਼ ਵਾਸਤੇ ਵੀ ਮਾੜੀ ਗੱਲ ਹੋਏਗੀ ਕਿਉਂਕਿ ਸਿੱਖਾਂ ਦਾ ਇੱਕ ਇਤਿਹਾਸ ਹੈ ਜਿਹਨੇ ਦੇਸ਼ ਨੂੰ ਡਟ ਕੇ ਦਿੱਤਾ ਹਰਦੀਪ ਸਿੰਘ ਜੀ ਜਿਹੜੀ ਇਹ ਥਿਨ ਲਾਈਨ ਦਾ ਜ਼ਿਕਰ ਕਰ ਰਹੇ ਹੋ ਥਿਨ ਲਾਈਨ ਕਿਹੜੀ ਹੈ ਦੇਖੋ ਗੱਲ ਇਸ ਤਰ੍ਹਾਂ ਹੈ ਕਿ ਥਿਨ ਲਾਈਨ ਜੇ ਉਹ ਕਹਿਣਾ ਚਾਹੁੰਦੇ ਨੇ ਜੇਕਰ ਕਿ ਇੱਕ ਧਰਮ ਦਾ ਧਰਮ ਦੇ ਅਨੁਸਾਰੀ ਰਾਜਨੀਤੀ ਦਾ ਚੱਲਣਾ ਜਾਂ ਇੱਕ ਧਾਰਮਿਕ ਪੱਖ ਜਿਹੜੇ ਹੈਗੇ ਨੇ ਉਹਨਾਂ ਨੂੰ ਆਜ਼ਾਦਾਨਾ ਤੌਰ 'ਤੇ ਚੱਲਣਾ ਜਾਂ ਜਿਹੜੇ ਧਰਮ ਦੇ ਅਸੂਲ ਹੈ ਨੇ ਉਹਦੇ ਅਨੁਸਾਰ ਹੀ ਸਾਰਾ ਕੁਛ ਚੱਲਣਾ ਇਹ ਜਿਹੜਾ ਹੈਗਾ ਉਹ ਕਿਤੇ ਨਾ ਕਿਤੇ ਪਿੱਛੇ ਪੈ ਰਿਹਾ ਹੈਗਾ ਰਹੀ ਗੱਲ ਐਸ ਜੀ ਪੀ ਸੀ ਅਫੇਅਰਸ ਦੀ ਜੇ ਗੱਲ ਕਰੀਏ ਐਸ ਜੀ ਪੀ ਸੀ ਅਫੇਅਰਸ ਨੇ ਉਹ ਤਾਂ ਹੈਗੇ ਨੇ ਮੈਨੇਜਮੈਂਟ ਆਫ ਗੁਰਦੁਆਰਾਜ਼ ਹੈ ਬੇਸਿਕਲੀ ਤਾਂ ਮੈਨੇਜਮੈਂਟ ਆਫ ਗੁਰਦੁਆਰਾਜ਼ ਫਿਰ ਕੀ ਹੈ ਕਿ ਇੱਕ ਸੈਂਟਰਲ ਬਾਡੀ ਬਣ ਗਈ ਉਸਦੇ ਉੱਤੇ ਅਸੀਂ ਹੋਰ ਵੀ ਜਿਹੜੀਆਂ ਆਸਾਂ ਰੱਖੀਆਂ ਕਿ ਇਹ ਕੌਮੀ ਫੈਸਲੇ ਲੈਣਗੇ ਕੌਮ ਅੱਜ ਜਿਹੜੀ ਹੈਗੀ ਹੈ ਉਹ ਗਲੋਬਲ ਹੋ ਚੁੱਕੀ ਹੈ ਉਹ ਇੱਕ ਪੋਲੀਟੀਕਲ ਧਿਰ ਇੱਕ ਇੰਡੀਆ ਦੇ ਕਾਨੂੰਨ ਦੇ ਤਹਿਤ ਬਣੀ ਇੱਕ ਸੰਸਥਾ ਦੇ ਵੱਲੋਂ ਲਿੱਤੇ ਗਏ ਫੈਸਲੇ ਉਹ ਅੱਜ ਸੰਸਾਰ ਭਰ ਦੇ ਸਿੱਖਾਂ ਦੇ ਉੱਤੇ ਜਿਹੜੇ ਨੇ ਉਹ ਲਾਗੂ ਨਹੀਂ ਹੋ ਸਕਣੇ ਹੈਗੇ ਪ੍ਰਬੰਧਕੀ ਪੱਖ ਜਿਹੜਾ ਹੈਗਾ ਪ੍ਰਬੰਧਕੀ ਪੱਖ ਤੋਂ ਹੀ ਬੜੀਆਂ ਸਾਰੀਆਂ ਖਾਮੀਆਂ ਨੇ ਜਿਹੜਾ ਇੱਕ ਆਮ ਦੇਖੋ ਮੈਂ ਇੱਕ ਕਹਾਂ ਜੇ 1920 ਦੇ ਵਿੱਚ ਜਿਹੜੀ ਤਬਦੀਲੀ ਹੈ ਗੁਰਦੁਆਰਾ ਸੁਧਾਰ ਮੂਵਮੈਂਟ ਇਸ ਜਿਸ ਵਿੱਚੋਂ ਇਹ ਗੁਰਦੁਆਰਾ ਪ੍ਰਬੰਧ ਸਿਸਟਮ ਨਿਕਲ ਕੇ ਆਇਆ ਉਹ ਬੇਸਿਕਲੀ ਸੀ ਕਿ ਇੰਡੀਵਿਜੁਅਲ ਦੇ ਪ੍ਰਬੰਧ ਤੋਂ ਇਹ ਨਹੀਂ ਹੈ ਕਿ ਮਹੰਤਾਂ ਦੇ ਪ੍ਰਬੰਧ ਤੋਂ ਅਤੇ ਜੀ ਜਿਹੜਾ ਅਕਾਲੀ ਦਲ ਨਾਲ ਰਲਦਾ ਨੋ ਇਹ ਸੀ ਕਿ ਇੰਡੀਵਿਜੁਅਲਸ ਦੇ ਪ੍ਰਬੰਧ ਤੋਂ ਸੰਗਤੀ ਪ੍ਰਬੰਧ ਕਿੱਦਾਂ ਹੋਵੇ ਅੱਜ ਫਿਰ ਉਹ ਜਿਹੜਾ ਹੈਗਾ ਸਿਸਟਮ ਬਣਿਆ ਹੋਇਆ ਸੰਗਤੀ ਪ੍ਰਬੰਧ ਤੋਂ ਫਿਰ ਇੰਡੀਵਿਜੁਅਲਸ ਦੇ ਪ੍ਰਬੰਧ ਹੇਠ ਚਲਾ ਗਿਆ ਜਿਹੜੀ ਕਿ ਮੈਨੇਜਮੈਂਟ ਦੀ ਮੇਜਰ ਪ੍ਰੋਬਲਮ ਆ ਆ ਠੀਕ ਹੈ ਠੀਕ ਹੈ ਮਾਲੀ ਸਾਹਿਬ ਮੈਨੂੰ ਮੇਰੇ ਸਵਾਲ ਦਾ ਜਵਾਬ ਹਜੇ ਤੱਕ ਨਹੀਂ ਮਿਲਿਆ ਕਿ ਜਿਹੜੇ ਸਿਆਸੀ ਮਸਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੱਗੇ ਖੜੇ ਆ ਇਹ ਕਹਿੰਦੇ ਆ ਪ੍ਰਬੰਧਨ ਆ ਜਿਹੜਾ ਉਹਨਾਂ ਦਾ ਮੂਲ ਕੰਮ ਹੈਗਾ ਸਾਂਭ ਸੰਭਾਲ ਹੈ ਉਹਦਾ ਮੂਲ ਕੰਮ ਹੈਗਾ ਪਰ ਜਦੋਂ ਕੌਮ ਦੇ ਮਸਲੇ ਖੜੇ ਹੁੰਦੇ ਆ ਜਦੋਂ ਕੋਈ ਹੋਰ ਆ ਕੇ ਦੱਸੇ ਕਿ ਗੁਜਰਾਤ ਦੇ ਵਿੱਚ ਕੌਮ ਦੇ ਨਾਲ ਆਹ ਕੁਛ ਹੋ ਰਿਹਾ ਸ਼ਿਲੋਂਗ ਦੇ ਵਿੱਚ ਹੋ ਰਿਹਾ ਅਤੇ ਹੋਰ ਜਿਹੜੇ ਸੂਬੇ ਹੈਗੇ ਆ ਜਾਂ ਵਿਦੇਸ਼ ਦੇ ਵਿੱਚ ਹੋ ਰਿਹਾ ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਤਾਕਤ ਕਿੱਥੇ ਜਾਂਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿਰਫ ਮੈਨੇਜਮੈਂਟ ਬੋਡੀ ਨਹੀਂ ਹੈ ਇਹਨੂੰ ਸਿੱਖਾਂ ਦੀ ਪਾਰਲੀਮੈਂਟ ਕਿਹਾ ਜਾਂਦਾ ਹੁਣ ਤੱਕ ਕਹਿੰਦੇ ਆ ਰਹੇ ਹਾਂ ਜਿਹੜੇ ਸਿੱਖਾਂ ਨਾਲ ਸੰਬੰਧਿਤ ਮਸਲੇ ਨੇ ਧਾਰਮਿਕ ਮਸਲੇ ਜਿਹੜਾ ਅਸੀਂ ਕਹਿ ਦਿੰਦੇ ਹਾਂ ਸਿਆਸੀ ਮਸਲੇ ਦੀ ਤੁਸੀਂ ਮੈਨੂੰ ਇਹ ਦੱਸੋ ਬਾਬਰੀ ਮਸਜਿਦ ਨੂੰ ਢਾਹਿਆ ਗਿਆ ਮੁੜ ਕੇ ਉਹਦੇ ਬਾਰੇ ਅਯੁੱਧਿਆ ਦਾ ਫੈਸਲਾ ਆਇਆ ਇੱਕ ਧਾਰਮਿਕ ਘੱਟ ਗਿਣਤੀ ਨਾਲ ਇਹ ਹੋਇਆ ਸ਼੍ਰੋਮਣੀ ਕਮੇਟੀ ਕਿਉਂ ਨਹੀਂ ਜੀ ਬੋਲੂ ਉੱਥੇ ਜੇ ਅੱਜ ਅਕਾਲ ਤਖ਼ਤ ਦਾ ਜਥੇਦਾਰ ਇਹ ਕਹਿੰਦਾ ਵੀ ਜੇ ਕੋਈ ਕਸ਼ਮੀਰ ਦੀਆਂ ਬੀਬੀਆਂ ਵੱਲ ਝਾਕੂ ਤਾਂ ਸਾਡਾ ਇਤਿਹਾਸ ਦੱਸਦਾ ਅਸੀਂ ਉਹਨਾਂ ਦਾ ਨੱਕ ਭੰਨ ਦੇਵਾਂਗੇ ਜੇ ਅਕਾਲ ਤਖ਼ਤ ਦਾ ਜਥੇਦਾਰ ਇਹ ਕਹਿੰਦਾ ਕਸ਼ਮੀਰ ਦੇ ਵਿੱਚ ਮੁਸਲਮਾਨਾਂ ਨਾਲ ਜੋ ਹੋ ਰਿਹਾ ਅਸੀਂ ਉਹਨਾਂ ਦੇ ਨਾਲ ਹਾਂ ਜੇ ਅਕਾਲ ਤਖ਼ਤ ਦਾ ਜਥੇਦਾਰ ਇਹ ਕਹਿੰਦਾ ਹਿੰਦੂ ਰਾਸ਼ਟਰ ਕਦੇ ਬਰਦਾਸ਼ਤ ਨਹੀਂ ਕੀਤਾ ਜਾਊਗਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕਿਉਂ ਨਹੀਂ ਬੋਲਦਾ ਜੀ ਅਕਾਲ ਤਖ਼ਤ ਦੇ ਜਥੇਦਾਰ ਨੇ ਇੱਕ ਆਸਰਾ ਦਿੱਤਾ ਲੋਕਾਂ ਨੂੰ ਇੱਕ ਲੱਗਿਆ ਵੀ ਹਾਂ ਕੋਈ ਬੋਲਣ ਵਾਲਾ ਇਹ ਤਾਂ ਸਾਰੇ ਦੇਖੋ ਧਰਮ ਦੇ ਮਸਲੇ ਕੀ ਨੇ ਧਰਮ ਦੇ ਜੇ ਤੁਸੀਂ ਸਿੱਖ ਧਰਮ ਦਾ ਮਸਲਾ ਗੁਰਦੁਆਰੇ 'ਚ ਦੇਗ ਵਰਤਾਉਣੀ ਅਤੇ ਲੰਗਰ ਵਰਤਾਉਣਾ ਥੋੜ੍ਹਾ ਜਿਹੜਾ ਡਾਕਟਰ ਸਾਹਿਬ ਨੇ ਕਿਹਾ ਇੱਕ ਸਿੱਖਾਂ ਦਾ ਫਲਸਫਾ ਜਿਹੜਾ ਬਾਬਰ ਨੂੰ ਜਾਬਰ ਕਹਿੰਦਾ ਜਿਹੜਾ ਰਾਜੇਸ਼ੀ ਮੁਕੱਦਮ ਕੁੱਤੇ ਕਹਿੰਦਾ ਜਿਹੜਾ ਇਹ ਕਹਿੰਦਾ ਵੀ ਨੀਚੇ ਅੰਦਰ ਨੀਚ ਜਾਤ ਇਹ ਗੱਲਾਂ ਫੈਲਾਉਣੀਆਂ ਨੇ ਜਿਹੜੀਆਂ ਇਹਨਾਂ ਖਾਤਰ ਲੜਨਾ ਇਹ ਧਰਮ ਦਾ ਕੰਮ ਆ ਅਤੇ ਇਹ ਧਰਮ ਤੋਂ ਵੱਡੀ ਸਿਆਸਤ ਹੋਰ ਕੋਈ ਇੱਥੇ ਹੈ ਨਹੀਂ ਸੋ ਇਸ ਕਰਕੇ ਬਹੁਤ ਕਲੀਅਰ ਕੱਟ ਆ ਵੀ ਸ਼੍ਰੋਮਣੀ ਕਮੇਟੀ ਆ ਜਿਹੜੀ ਉਹ ਆਪਣੇ ਫਰਜ਼ਾਂ ਤੋਂ ਭੱਜ ਰਹੀ ਆ ਇੱਕ ਸਿਆਸੀ ਧਿਰ ਦੀਆਂ ਜਿਹਨੂੰ ਕਿਹਾ ਜਾਂਦਾ ਬਾਦਲ ਨਾ ਕਿਹਾ ਜਾਵੇ ਅਕਾਲੀ ਦਲ ਜਿਹਦਾ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਪ੍ਰਧਾਨ ਸੀ ਜਿਹਦਾ ਹੁਣ ਸੁਖਬੀਰ ਸਿੰਘ ਬਾਦਲ ਪ੍ਰਧਾਨ ਆ ਜਿਹਨਾਂ ਦੀ ਮੈਂਬਰ ਆ ਜਿਹੜੀ ਉਹ ਇੱਕ ਪਾਰਲੀਮੈਂਟ ਆ ਜਿਹਨਾਂ ਦੇ ਇੱਕ ਰਿਸ਼ਤੇਦਾਰ ਕੈਬਨਿਟ ਮੰਤਰੀ ਰਿਹਾ ਬੜੀ ਲੰਮੀ ਲਾਈਨ ਆ ਉਸ ਅਕਾਲੀ ਦਲ ਦੇ ਸਿਆਸੀ ਲੋੜਾਂ ਦੀ ਪੂਰਤੀ ਦਾ ਇਹ ਸੰਦ ਬਣੀ ਹੋਈ ਆ ਜਦੋਂ ਤੱਕ ਵਿਰੋਧੀ ਪਾਰਟੀ ਕਿਉਂ ਨਹੀਂ ਕਾਮਯਾਬ ਹੁੰਦੀਆਂ ਉਹਨਾਂ ਕੋਲੇ ਅਲਟਰਨੇਟਿਵ ਹੈ ਨਹੀਂ ਉਹ ਕਹਿੰਦੇ ਨੇ ਬਾਦਲ ਨੂੰ ਲਾ ਕੇ ਸਾਨੂੰ ਲਿਆਓ ਠੀਕ ਠੀਕ ਬਾਦਲਮਾ ਪ੍ਰਬੰਧ ਨਹੀਂ ਲੈ ਕੇ ਆਉਂਦੇ ਜਿਹੜੀ ਮੈਂ ਬਰਾੜ ਸਾਹਿਬ ਇੱਕ ਮਿੰਟ ਹਰਦੀਪ ਸਿੰਘ ਲਾਸਟ ਮਿੰਟ ਤੁਹਾਡਾ ਚਾਹੀਦਾ ਬਰਾੜ ਸਾਹਿਬ ਸਿਆਸੀ ਮਸਲਿਆਂ ਦੇ ਨਜਿੱਠਣ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਜਿਹੜੀ ਤਾਕਤ ਹੁੰਦੀ ਸੀ ਜਿਹੜਾ ਹੌਸਲਾ ਹੁੰਦਾ ਸੀਗਾ ਉਹ ਹੌਸਲਾ ਅਤੇ ਤਾਕਤ ਹੁਣ ਨਹੀਂ ਹੈ ਦੇਖੋ ਸਭ ਕੁਛ ਹੈਗਾ ਪਹਿਲੀ ਗੱਲ ਤਾਂ ਮੈਂ ਇੱਕ ਇੰਡੀਵਿਜੁਅਲ ਪ੍ਰਬੰਧ ਤੋਂ ਸੰਗਤੀ ਪ੍ਰਬੰਧ ਦੀ ਗੱਲ ਕਰ ਲਾਂ ਬੇਨਤੀ ਹੈ ਕਿ 70 ਲੱਖ ਦੇ ਕਰੀਬ ਪੰਜਾਬ ਦੇ ਵਿੱਚ ਵੋਟਾਂ ਹੈ ਜਿਹਦੇ 'ਚੋਂ ਜਿੰਨੀਆਂ ਪਰਸੈਂਟੇਜ ਦੇ ਹਿਸਾਬ ਨਾਲ 40 ਹੋਈਆਂ ਪੋਲ ਕੇ 42 ਲੱਖ ਹੋਈਆਂ ਉਸ ਵੇਲੇ ਜਿੰਨੀਆਂ ਪੋਲ ਹੋਈਆਂ ਉਹਦੇ ਆਧਾਰ 'ਤੇ ਮੈਂਬਰ ਜਿਹੜੇ ਆ ਚੁਣੇ ਗਏ ਆ
ते माली साहब जिन्ना बादल परिवार का कले कले का जी लैके जोर लाते हैं टौड़ा साहब के नाल रहे हैं तो टौड़ा साहब वेले भी 25 साल प्रधानगी रही है जिहड़े जिहड़े काम उस वेले होए है उदू वधे ही है कोई घटिया नहीं गा। मैं एक बेनती कर दिया इंडिविजुअल ना लैके जाओ किसी भी गल नूं। मेरी बेनती है कि वोटां जदों पैंदियां है जे कोई संगत होर किसे नूं चुण लूगी तां ओह प्रबंध कर लूगा। आ गए ब्राट साहब, मैं सियासी मसलां दी गल कर रहा हूं तां जवाब दे दो। मैं सियासी मसलां ते आऊंगा जी, जदों जिहड़े गल दे बंदे बोलदे आ जी उहनां दा जवाब उहदा जवाब तुसीं पहलां वी दे चुके हो। पहले सैगमेंट दे विच नवीं दुबारे गल दे विच दिंदा मैं कम्मां दा जिक्र नहीं कीता, मैं आवाज़ बुलंद करन दा जिक्र। आवाज़ बुलंद भी होगी। मैं इक बेनती कर दिया, देखो एक गल दी मैनूं खुशी है कि पहला ये कहिंदे सी भी जथेदार भी कुछ नहीं बोलता, अज जथेदार साहब बोले है, इन्होंने एप्रीशिएट किया, मैं धन्यवाद करदा और उम्मीद करदा कि जिहड़ियां गल्लां इन्होंने कहियां कि चलो प्रधान साहब नूं जिथे लोड़ पऊ वी ठाउणगे। तो रही गल जिहड़े तुसीं बाहरले गुरद्वारां दी गल कीती है, भावें गुजरात के सिखां दी गल कीती है जां बाकी दे डांग मार साहब गुरद्वारे की गल कीती है जां ज्ञान गोदड़ी की गल कीती है, सारियां गल्लां दे उत्ते दो तीन वारी मीटिंगां दो तीन बारी नहीं 10-20 बारी हो चुकी हैं और उम्मीद करते हैं परमात्मा मेहर करे कि 550 साल ते ये तिने चारे गल्लां चंगी तरह निपट जाणियां दुबारे इन्हां दा ब्राट साहब। अज तुसीं बहुत कुछ किया है ब्राट साहब, एक वादा करके जाओ गुरद्वारा ज्ञान गोड़ी गुरद्वारा डांगमार साहब जां होर मसले हैगे आ उहनां मसलियां ते कल्ले कल्ले ते इत्थे डिबेट लई तुसीं आओगे खुद 100% मैं जदों भी किते होऊगा मैं हरेक डिबेट च ही आऊंगा, बशर्ते कि आप मतलब जिहड़ा हैगा मुद्दा सही ढंग नाल। एक होर मेरी बेनती है, एक बेनती है जदों भी कोई एसजीपीसी का मुद्दा होवे एक दिन पहला डिसाइड कर लिया करो एसजीपीसी का नुमाइंदा जरूर बुलाओ। ये तो मुद्दे ही सियासी है सारे, ये तो मुद्दे ही सारे सियासी है। सियासी नहीं ना फिर सियासी बंदे बुला लेंदे फिर मैं जे बुलाउंदा फिर तुसीं कहना एजेंडा सैट करदा तुसीं फिर ओही गल। जे मैं आम आदमी पार्टी या कांग्रेस अज तुसीं धारी होई आ पता नहीं क्यों मेरे नाल खैबड़ी जांदे। नहीं नहीं अज तां मैं हां जी बोलो जी हरदीप सिंह जी फटाफट। गल इस तरह है कि असीं गल करते पए गुरुद्वारा डांग मारती गुरुद्वारा ज्ञान गोदड़ी दी ते होर उन्हां नूं तां की लैणा है, अपना जिहड़ा साडा सेंटर हैगा श्री अकाल तख्त साहिब श्री दरबार साहिब उत्थे जिहड़ा हैगा जो एक मेन स्ट्रीम सिख थॉट सिंह सभा मूवमेंट गुरुद्वारा सुधार लहर दे विचों निकलिया होया जिहड़ा कॉन्सैप्ट सी ओह उत्थे गवा चुके है। कल्ली बिल्डिंग्स की गल ना करिए, बिल्डिंग्स ओके ने ठीक है, लेकिन जिहड़ा साडे देखो एस जी पी सी जिहड़ी कि मैं फिर क्या कि संगति बॉडी की गल हैगी है, संगति अज भी जे कुछ होना ना जे कोई शब्द वरत रहे एस जी पी सी टुथलैस तां नहीं होगी नहीं एक्चुअली की है कि सारा मैं फिर ये कि कली एक धिर नहीं, इसनू बड़े ही वाइडर स्कोप से देखने की जरूरत है, कैनवस बड़ा वड्डा होना चाहिए ता ही ना गल्लां दे हल निकलणगे नहीं तो उलझना ने। मैं टोक भी ज़्यादा दिना पता नहीं क्यों मैनू आदत हैगी पर सवाल यह हैगा जे मैं टोकूंगा नहीं तो तुहाडे सवाल किवें चर्चा दे विच आउणगे, तुहाडे सवालों के लिए मैं टोकता हैगा, तुसीं फैसला करना मैं टोकता सही है जां नहीं। पर एसजीपीसी ते जिहड़े सवाल चुके जाण के मैं उह सवाल इस डिबेट दे विच लैके आऊँगा। 100 साल की एसजीपीसी हो जाएगी, सानू मान है एसजीपीसी 100 साल की हो जाएगी, एसजीपीसी ने जिहड़े काम किए है कि उन्हां ते सवाल भी पुछे जाणगे, जे सवाल नहीं पुछांगे तो फिर काम करने की व्यवस्था को दुरुस्त नहीं किया जा सकता का, जे दुरुस्त करना है तो सवाल पूछने पैणगे तो जवाब देने पैणगे। बहुत धन्यवाद।